पतत पावन भगत वत्सल कृपा निदान जुगो जुग अटल प्रगट गुरां की देह प्रताख हर तन तन सतगुरु श्री गुरु ग्रंथ साहिब महाराज जी दी परम पवित्र सत संगत हजूरी दे अंदर हाजरियां भर रहे गुरु प्यारी खालसा साध संगत जी धन धन सतगुरु श्री गुरु तेग बहादुर साहिब महाराज जी दे परम पवित्र तप अस्थान गुरुद्वारा श्री भोरा साहिब जी की यात्रा करन दा अपन सुभाग समा प्राप्त हो रहा है। गुरसिख प्यारे कोई महाराज दे लंगरां दे विच सेवा कर रहा है, कोई जोड़े घर विच हाजरियां भर रहा है, वख वख थावां ते सेवावां चल रहियां हन। इवें ये सुभाग ही है अपना भी जिथे जिथे भी सतगुरु महाराज साहिब के अस्थानां दीआं सेवावां हो रहियां ने, सतगुरां दे अस्थान की यात्रा करन दा महाराज दे पावन अस्थानां ते दर्शन दीदारे करके हाजरियां भरन दा सुभाग समा आपनूं प्राप्त होया है। गुरु साहिब की कृपा का सदका अमृत वेले तो ही दीवान सतगुरां दे हजूर सजे हुए हन। पिछले पैर दे समय दे अंदर गुरु इतिहास की कथा विचार का समा होया है। पिछले प्रसंग आप जी ने इतों तीन सरवण किए ने भी धन धन श्री गुरु हर राय साहिब महाराज जिन्हां ने राम राय वालों गुरबाणी दे सिदक कायम न रखन करके उन्हों छेक दिता है, ते फिर सिखां नूं कहा भी इह गुरियाई गद्दी दे योग लायक नहीं है। पहलां भी महाराज ने परख कीती सी, एक करां कोई सिख संगत आई दूर देश तों, उन्हां बेनती कीती सी महाराज साहबजादे तुहाडे श्री बाबा राम राय श्री हरकृष्ण साहिब दोवें बड़े सोहणे ते बड़े गुणी ज्ञानी हन, पर इन्हां जो गुरियाई दे योग तां एक ही होएगा जो दोवें हन, ते जे एक ही आ ते कौण गुरियाई ते बराजेगा। सतगुरु दसो असीं बड़े दूरों आए हाँ, फिर साढ़े को आ नहीं होना, ते श्रद्धा धारण करके असी उसे नूं सिमरिया करांगे, अरदास करिया करांगे अपने घरे बैठे। महाराज गुरु हर राय साहिब कहिंदे वी सिखा जे तेरी भावना है तां सवेरे आवीं। अगले दिन आया, सतगुरु अमृत वेले सूई दित्ती, कहिंदे वी साढ़े दोवें साहिबजादे जाओ फलाने थां ते गुरबाणी पढ़ रहे ने, ते जिन्हां पीड़े साहबां ते पोथियां सुभाए मान करके बाणी पढ़ रहे, ये खुभावी जिहदे पावे च खोजू बस जाण लई कि यही है। राम राय जी दे कोल आए, उत्थे नमस्कार करके बैठ गया सिख, ते कुछ समां बाणी सुणदे आ, फिर सूई खबोई पावे च नहीं खुभी, थोड़ा जिहा समय का फर्क पा के दो रां तीन रां जदों वेखिया जतन करके भी सूई नहीं खुब रही, फिर नमस्कार करके दे उठ के श्री हरकृष्ण साहिब जी जिथे पाठ कर रहे सन उत्थे सिख चला गया, उत्थे भी उस तरह कीता नमस्कार करके बैठिया है। कुछ समय की हाजरी मगरों सूई जदों पावे ना खबोई तो इस तरह विच प्रवेश कर गई जिवें कोई मौम पिघली होवे। दूजी वार फिर वेखिया दूसरे पावे च, उत्थे भी उही सूई खुभी जिवें मोम च सूई प्रवेश कर जावे। निश्चा आ गया कि यही गुरियाई दे योग हन, छोटे सपुत्र वड्डे पुत्र नहीं हन। गुरु साहिब जी नूं आ के सारी वार्ता दसी जिवें होई। गुरु हर राय साहिब सच्चे पातशाह ने कहा सी वी इह वचन गुप्त ही रखना, इन्हां सिख ने आप ही कहा सी महाराज मैं तुहाड़ी मर्यादा च विघण नहीं पावांगा, भावें गुरियाई की मर्यादा गुप्त रखते हो आप कि किनू मिलनी है, मैनू तुसी जना दिता पर मैं किसी नूं दिल का भेद नहीं दसांगा।
इस तरह सिख ने किया महाराज दियाँ खुशियां लै करके वापस अपने नगर चला गया। पहला भी ये परख करके रखी सी सतगुरां ने, जिवें परखा होंदियां आईयां ते उहदे विचों भी श्री हरकृष्ण साहब जी महाराज ही पूर्ण उतरे सन। इस तरह वजन बिलास होए उह सिख ना, फिर दिल्ली खबर गई राम राय नूं भी महाराज ने तां त्यागता, कहिंदे भी हुण साडे को आवी ना। ਜਦੋਂ ਪਹਿਲਾਂ ਇਹ ਸੁਨੇਹਾ ਗਿਆ ਤਾਂ ਉਹਦੇ ਮਨ 'ਤੇ ਕੋਈ ਅਸਰ ਨਹੀਂ ਹੋਇਆ। ਕਹਿੰਦਾ ਵੀ ਚੱਲ ਕੋਈ ਨਾ, ਜੇ ਕੀਰਤਪੁਰ ਸਾਹਿਬ ਨਾ ਵੀ ਜਾਊਂ ਮੇਰਾ ਕੀ ਘੱਟ ਚੱਲਿਆ, ਇੰਨਾ ਸਾਧੂ ਸਮਾਨ ਮਾਇਆ ਸੰਗਤ ਨੌਕਰ ਚਾਕਰ ਸੇਵਾਦਾਰ ਸਿਪਾਹੀ ਮੇਰੇ ਕੋਲ ਨੇ। ਇਸ ਤਰ੍ਹਾਂ ਦੇ ਮਾਣ ਮੱਤੇ ਜੇ ਕਰਕੇ ਰਾਮ ਰਾਏ ਦਿੱਲੀ ਦੇ ਵਿੱਚ ਹੀ ਆਪਣੀ ਭਾਵਨਾ ਖੁਸ਼ੀ ਨਾਲ ਵੱਸਦਾ ਰਿਹਾ ਅਤੇ ਸੰਗਤ ਬਹੁਤ ਮਾਣ ਕਰਦੀ ਹੈ ਕਿ ਗੁਰੂ ਸਾਹਿਬ ਦਾ ਪੁੱਤਰ ਜਾਣ ਕੇ। ਦੂਸਰਾ ਕਰਾਮਾਤਾਂ ਸ਼ਕਤੀਆਂ ਵਿਖਾਉਣ ਕਰਕੇ ਵੀ ਲੋਕ ਇੱਧਰ ਨੂੰ ਖਿੱਚੇ ਆਉਂਦੇ ਹਨ। ਦਿੱਲੀ ਵਿੱਚ ਵੱਸਦੇ ਹਾਂ, ਬੜਾ ਸਾਜੋ ਸਮਾਨ ਰਾਮ ਰਾਏ ਦਾ ਵੱਧ ਗਿਆ ਹੈ ਅਤੇ ਕੀਰਤਪੁਰ ਸਾਹਿਬ ਵੱਲ ਆਉਣ ਵੱਲੋਂ ਇਹਦਾ ਮਨ ਨਹੀਂ ਕੀਤਾ। ਪਰ ਹੁਣ ਇੱਥੋਂ ਅਗਲਾ ਜੋ ਪ੍ਰਸੰਗ ਆਵੇਗਾ, ਜਿਵੇਂ ਇਹਦੇ ਮਨ ਨੂੰ ਠੋਕਰ ਜੀ ਵੱਜਦੀ ਹੈ, ਹੁਣ ਚਾਹਵੇਗਾ ਗੁਰਾਂ ਨੂੰ ਮਿਲਣਾ, ਉਹ ਕਿਵੇਂ ਸਤਿਗੁਰਾਂ ਤਾਈਂ ਪਹੁੰਚ ਸਕ ਪਾਉਂਦਾ ਹੈ ਜਾਂ ਰਾਹ ਦੇ ਵਿੱਚ ਹੀ ਰੁਕਾਵਟ ਪੈਂਦੀ ਹੈ। ਇਹ ਪ੍ਰਸੰਗ ਆਪਾਂ ਅੱਜ ਸਰਵਣ ਕਰਾਂਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਗੁਰੂ ਹਰਿ ਸਾਹਿਬ ਦੇ ਪਵਿੱਤਰ ਚਰਨ ਕਮਲਾਂ ਦਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਰੀਏ। ਰਸਨਾ ਕਰੋ ਪਵਿੱਤਰ ਸਾਰੀ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਹੁਣ ਕੇ ਭਗਤ ਮੰਬਿਤ ਗਏ, ਹੱਠ ਤੇ ਫਿਰਿਓ ਸੰਭਾਏ। ਸਾਧ ਸੰਗਤ ਜੀ, ਬਾਬਾ ਰਾਮ ਰਾਏ ਦਿੱਲੀ ਦੇ ਵਿੱਚ ਹੀ ਰਹਿਣਾ ਇਹਨਾਂ ਨੂੰ ਚੰਗਾ ਲੱਗਾ, ਵੀ ਮੈਨੂੰ ਕੀ ਪਰਵਾਹ ਹੈ, ਵੀ ਸਭ ਕੁਝ ਮੇਰੇ ਕੋਲ ਹੈ। ਇਸ ਤਰ੍ਹਾਂ ਦੀ ਭਾਵਨਾ ਦੇ ਨਾਲ ਦਿੱਲੀ ਦੇ ਅੰਦਰ ਰਹੇ, ਪਾਤਸ਼ਾਹ ਨਾਲ ਮੇਲ ਮਿਲਾਪ ਰਸ ਰੱਖਿਆ। ਪਰ ਜਦੋਂ ਫਿਰ ਕੁਝ ਸਮਾਂ ਬਤੀਤ ਹੋ ਗਿਆ ਨਾ ਇਸ ਘਟਨਾ ਤੋਂ ਬਾਅਦ, ਪੁਨ ਕੇਤਕ ਦਿਨ ਬਿਤ ਗਏ। ਜਦੋਂ ਦਿਨ ਬਤੀਤ ਹੋਣ, ਜਦੋਂ ਸਮਾਂ ਬਤੀਤ ਹੋਵੇ, ਹੱਠ ਤੇ ਫਿਰੇ ਸੁਭਾਏ, ਅਤੇ ਜਿਹੜਾ ਹੱਠ ਪਹਿਲਾਂ ਧਾਰਿਆ ਸੀ ਨਾ ਵੀ ਮੈਂ ਵੀ ਕੀਰਤਪੁਰ ਜਾ ਕੇ ਕੀ ਕਰਨਾ ਹੈ, ਉਹ ਹੱਠ ਵੱਲੋਂ ਸੁਭਾਅ ਰਾਮ ਰਾਏ ਜੀ ਦਾ ਫਿਰ ਗਿਆ। ਭਾਵ ਕੇ ਅੰਦਰ ਜਿਹੜਾ ਹੱਠ ਸੀ ਪਹਿਲਾਂ, ਉਹ ਹੱਠ ਟੁੱਟ ਗਿਆ। ਆਪਣੇ ਦਿਲ ਵਿੱਚ ਆਪਣੇ ਪਿਤਾ ਸਤਿਗੁਰੂ ਹਰਿ ਸਾਹਿਬ ਦੀ ਵੱਡਪੁਣੇ ਨੂੰ, ਵਡਿਆਈ ਨੂੰ ਚੇਤੇ ਕੀਤਾ ਵੀ ਰਾਮ ਰਾਏ ਵੱਡੇ ਤਾਂ ਗੁਰੂ ਹਰਿ ਸਾਹਿਬ ਜੀ ਨੇ ਨਾ, ਭਾਵੇਂ ਜਿੰਨਾ ਮਰਜ਼ੀ ਸਾਜੋ ਸਮਾਨ ਤੇਰੇ ਕੋਲ ਵੱਧ ਗਿਆ ਹੈ, ਜਿੰਨਾ ਮਰਜ਼ੀ ਸੰਗਤ ਆਉਂਦੀ ਹੈ, ਪਰ ਇਹ ਪਦਾਰਥ ਇਹ ਸੰਗਤ ਆਉਂਦੀ, ਇਹ ਧਨ ਪਦਾਰਥ ਸਾਜੋ ਸਮਾਨ, ਬਾਦਸ਼ਾਹ ਨਾਲ ਮੇਲ ਮਿਲਾਪ, ਸਰਕਾਰੀ ਦਰਬਾਰੇ ਗੱਲਬਾਤ, ਇਹਦਾ ਤਾਂ ਕੋਈ ਫਾਇਦਾ ਨਹੀਂ ਨਾ ਗੁਰੂ ਸਾਹਿਬ ਤੋਂ ਵੱਜੋਂ। ਗੁਰੂ ਤੋਂ ਬਗੈਰ ਤਾਂ ਇਹ ਕਿਸੇ ਕੰਮ ਨਹੀਂ ਨੇ ਵਸਤੂਆਂ। ਇਸ ਤਰ੍ਹਾਂ ਦਾ ਸਾਧ ਸੰਗਤ ਵਿਚਾਰ ਬਾਬਾ ਰਾਮ ਰਾਏ ਜੀ ਨੂੰ ਫਿਰ ਫੁਰਾਇਆ, ਅਤੇ ਜਿਹੜਾ ਹੱਠ ਜਿਹਾ ਸੀ ਉਹ ਅੰਦਰੋਂ ਜਾਂਦਾ ਰਿਹਾ। ਜਾਣ ਲਿਆ ਵੀ ਵੱਡੇ ਗੁਰੂ ਹਰਿ ਸਾਹਿਬ ਪਿਤਾ ਸਤਿਗੁਰੂ ਹੀ ਹਨ, ਉਹੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੁਰਿਆਈ ਦੇ ਮਾਲਕ ਨੇ। ਮਿਲਣ ਚਾਹੇ ਉਪਜਾਏ, ਆਪਣੇ ਪਿਤਾ ਸਤਿਗੁਰਾਂ ਨੂੰ ਸਿਮਰਿਆ, ਚੇਤੇ ਕੀਤਾ ਅਤੇ ਮਿਲਣ ਦੀ ਚਾਹਨਾ ਪ੍ਰਗਟ ਹੋਈ। ਮਨ ਵਿੱਚ ਚਾਹੁੰਦਾ ਹੈ ਵੀ ਮੈਂ ਜਾ ਕੇ ਗੁਰੂ ਹਰਿ ਸਾਹਿਬ ਜੀ ਨੂੰ ਮਿਲਾਂ, ਸਤਿਗੁਰਾਂ ਦੇ ਕੀਰਤਪੁਰ ਦੇ ਵਿੱਚ ਦਰਸ਼ਨ ਕਰਾਂ। ਕਹਿੰਦੇ ਵੀ ਸ੍ਰੀ ਸਤਿਗੁਰ, ਵੀ ਸ੍ਰੀ ਸ਼੍ਰੋਮਣੀ ਸਤਿਗੁਰੂ ਹਰਿ ਸਾਹਿਬ ਮਹਾਰਾਜ ਜੋ ਪਿਤਾ ਹਨ ਮੇਰੇ, ਰੋਧ ਸੁਣਿਓ ਦੁੱਖ ਪਾਏ। ਜਦੋਂ ਉਹਨਾਂ ਦੇ ਕ੍ਰੋਧ ਦਾ ਬਚਨ ਸੁਣਿਆ ਸੀ ਰਾਮ ਰਾਏ ਬੜਾ ਦੁਖੀ ਹੋਇਆ। ਜਦੋਂ ਮਹਾਰਾਜ ਸਾਹਿਬ ਨੇ ਕਿਹਾ ਸੀ ਅੱਜ ਤੋਂ ਤੂੰ ਸਾਡਾ ਨਹੀਂ ਕੁਝ ਵੀ ਲੱਗਦਾ, ਜਾਂ ਜਿੱਧਰ ਨੂੰ ਮੂੰਹ ਹੈ ਉੱਧਰ ਨੂੰ ਚਲਿਆ ਜਾਂ ਸਾਡੇ ਮੱਥੇ ਨਾ ਲੱਗੀ,
ਇਹ ਬਚਨ ਸੁਣ ਕੇ ਰਾਮ ਰਾਏ ਬੜਾ ਦੁਖੀ ਹੋਇਆ ਸੀ। ਹੁਣ ਵਿਚਾਰਦਾ ਹੈ ਵੀ ਇਹ ਕਿੱਥੇ ਬਾਤ ਵਿਪਰੇ ਹੁੰਦੀ, ਵੀ ਉਲਟੀ ਗੱਲ ਬਣ ਗਈ ਵੀ ਆਇਆ ਦੇ ਮੈਂ ਗੁਰੂ ਦੇ ਬਚਨ ਨਾਲ ਗੁਰੂ ਹਰਿ ਸਾਹਿਬ ਦੀਆਂ ਖੁਸ਼ੀਆਂ ਲੈਣੀ ਸੀ ਮਹਾਰਾਜ ਦੀ ਆਗਿਆ ਮੰਨ ਕੇ, ਪਰ ਇਹ ਤਾਂ ਬਿਲਕੁਲ ਕੰਮ ਉਲਟ ਹੋ ਗਿਆ ਵੀ ਖੁਸ਼ ਹੋਣ ਦੇ ਥਾਂ ਤੇ ਸਤਿਗੁਰੂ ਮੇਰੇ ਤੇ ਨਾਰਾਜ਼ ਹੋ ਗਏ ਨੇ। ਇਸ ਦਿਨ ਪਛਤਾਏ, ਇਸ ਤਰ੍ਹਾਂ ਸਾਧ ਸੰਗਤ ਜੀ ਰਾਤ ਦਿਨ ਪਛਤਾਉਣ ਲੱਗ ਪਿਆ। ਕੁਝ ਸਮਾਂ ਤਾਂ ਹੱਥ ਰੱਖਿਆ ਪਰ ਫਿਰ ਪਛਚਾਤਾਪ ਵਿੱਚ ਚਲਾ ਗਿਆ, ਦੁਖੀ ਹੋਣ ਲੱਗ ਪਿਆ। ਰਾਤ ਦਿਨ ਭਾਵੇਂ ਕਿਸੇ ਵੀ ਕਾਰ ਵਿਹਾਰ ਵੱਲ ਧਿਆਨ ਹੋਵੇ ਪਰ ਫਿਰ ਵੀ ਸੁਰਤੀ ਬਿਰਤੀ ਇਸੇ ਪਾਸੇ ਹੀ ਹੈ ਵੀ ਮੈਂ ਕਾਹਤੋਂ ਗੁਰੂ ਘਰ ਦੇ ਨਾਲੋਂ ਟੁੱਟ ਗਿਆ, ਗੁਰੂ ਸਾਹਿਬ ਜੀ ਦੇ ਕ੍ਰੋਧ ਗੁੱਸੇ ਦਾ ਮੈਂ ਸ਼ਿਕਾਰ ਹੋਇਆ ਹਾਂ। ਵੀ ਹੁਣ ਇੱਥੇ ਦਿੱਲੀ ਵਿੱਚ ਮੇਰਾ ਕੀ ਕਰਤੱਵ, ਇੱਥੇ ਮੇਰਾ ਗੁਰੂ ਸਾਹਿਬ ਤੋਂ ਬਗੈਰ ਰਹਿਣਾ ਕੀ ਕੰਮ ਹੈ। ਵਿਚਾਰਤ ਸੰਕਟ ਹੋਈ, ਇਸ ਤਰ੍ਹਾਂ ਹਿਰਦੇ ਵਿੱਚ ਵਿਚਾਰਦਾ ਏ ਵੀ ਮਹਾਰਾਜ ਨੇ ਭੇਜਿਆ ਉਹਨਾਂ ਦਾ ਘੱਲਿਆ ਮੈਂ ਇੱਥੇ ਆਇਆ, ਤੇ ਜੇ ਹੁਣ ਸਤਿਗੁਰੂ ਮਹਾਰਾਜ ਹੀ ਮੇਰੇ ਨਾਲੋਂ ਤੋੜ ਗਏ ਨੇ, ਤੋੜ ਵਿਛੋੜਾ ਕਰ ਗਏ, ਪਾਤਸ਼ਾਹ ਹੀ ਨਹੀਂ ਕਹਿੰਦੇ ਵੀ ਤੂੰ ਸਾਡਾ ਹੁਣ ਕੁਝ ਲੱਗਦਾ ਨਹੀਂ ਹੈ, ਤਾਂ ਫਿਰ ਮੈਂ ਇੱਥੇ ਰਹਿ ਕੇ ਕੀ ਕਰਨਾ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰ ਕਰਕੇ ਰਾਮ ਰਾਏ ਬਹੁਤ ਦੁਖੀ ਹੁੰਦਾ, ਬੜਾ ਸੰਕਟ ਮੰਨਦਾ ਹੈ, ਬੜੀ ਮੁਸੀਬਤ ਆਪਣੇ ਉੱਪਰ ਆਈ ਮੰਨਦਾ ਹੈ। ਕਹਿੰਦਾ ਵੀ ਭਾਵੇਂ ਜੋ ਮਰਜ਼ੀ ਹੋ ਗਿਆ ਹੁਣ, ਇੱਕ ਵਾਰ ਮੈਂ ਉਦਮ ਕਰਕੇ ਤੇ ਆਪਣੇ ਪਿਤਾ ਗੁਰੂ ਹਰਿ ਸਾਹਿਬ ਜੀ ਦੇ ਕੋਲ ਕੀਰਤਪੁਰ ਸਾਹਿਬ ਜਾਵਾਂ। ਜਿਹੜੀ ਮੈਂ ਗਲਤੀ ਕਰ ਬੈਠਾ, ਦੋਵੇਂ ਹੱਥ ਜੋੜ ਕੇ ਮਹਾਰਾਜ ਦੇ ਸਾਹਮਣੇ ਖਲੋ ਕੇ ਉਹਦੀ ਮਾਫ਼ੀ ਮੰਗਾਂ, ਆਪਣੇ ਗੁਣਾਂ ਨੂੰ ਆਪਣੇ ਕੀਤੇ ਹੋਏ ਅਵਗੁਣ ਨੂੰ ਬਖਸ਼ਾ ਲਵਾਂ ਗੁਰਾਂ ਪਾਸੋਂ। ਇਸ ਤਰ੍ਹਾਂ ਮਨ ਵਿੱਚ ਸਾਧ ਸੰਗਤ ਕਈ ਤਰ੍ਹਾਂ ਦੇ ਪਹਿਲਾਂ ਖਿਆਲ ਆਏ ਗਏ, ਫਿਰ ਅਖੀਰ ਨਿਸ਼ਚਾ ਕਰ ਲਿਆ ਵੀ ਇੱਕ ਵਾਰ ਕੀਰਤਪੁਰ ਜਾਣਾ ਚਾਹੀਦਾ, ਅਤੇ ਉੱਥੇ ਜਾ ਕੇ ਗੁਰੂ ਹਰਿ ਸਾਹਿਬ ਦੇ ਕੋਲੋਂ ਜੋ ਮੈਂ ਗੁਣਾਂ ਗਲਤੀ ਕੀਤੀ ਹੈ ਉਹ ਮੈਂ ਆਪਣੀ ਗਲਤੀ ਹੱਥ ਜੋੜ ਕੇ ਬਖਸ਼ਾ ਲਵਾਂ, ਮਹਾਰਾਜ ਦੇ ਕੋਲ ਮਾਫ਼ੀ ਮੰਗ ਲਾਂ। ਇਹ ਵਿਚਾਰਾਂ ਕਰਦਿਆਂ ਫਿਰ ਨਿਸ਼ਚਾ ਹੋ ਗਿਆ ਵੀ ਹੁਣ ਜਾਣਾ ਜ਼ਰੂਰ ਹੈ। ਬਹੁਤਾ ਹੀ ਅੰਦਰ ਪ੍ਰੇਮ ਪੈਦਾ ਹੋਇਆ ਗੁਰਾਂ ਨੂੰ ਮਿਲਣ ਵਾਸਤੇ। ਗੁਰੂ ਸੁਪੁੱਤਰ ਰਾਮ ਰਾਏ ਬੜਾ ਪਛਤਾਉਂਦਾ ਏ ਵੀ ਕਾਹਤੋਂ ਮੈਂ ਭਰਮ ਕੇ ਗੁਰੂ ਨਾਨਕ ਸਾਹਿਬ ਜੀ ਦੀ ਤੁੱਕ ਉਲਟਾ ਬੈਠਾ, ਗੁਰਾਂ ਦੀ ਬਾਣੀ ਦੇ ਉਲਟ ਕਿਵੇਂ ਚੱਲ ਪਿਆ। ਔਰੰਗਜ਼ੇਬ ਨੂੰ ਫਿਰ ਮਿਲਿਆ ਜਾ ਕੇ, ਜਦੋਂ ਮਨ ਵਿੱਚ ਆਇਆ ਨਾ ਵੀ ਹੁਣ ਮੈਂ ਇੱਥੇ ਨਹੀਂ ਰਹਿਣਾ ਜਾਣਾ, ਤੇ ਔਰੰਗਜ਼ੇਬ ਪਾਤਸ਼ਾਹ ਨੂੰ ਰਾਮ ਰਾਏ ਜੀ ਇਸ ਤਰ੍ਹਾਂ ਕਹਿਣ ਲੱਗੇ, ਕਹਿੰਦੇ ਹੇ ਬਾਦਸ਼ਾਹ ਔਰੰਗਜ਼ੇਬ, ਅਸੀਂ ਹੁਣ ਜਾਣਾ ਚਾਹੁੰਦੇ ਹਾਂ ਕੀਰਤਪੁਰ, ਸਾਨੂੰ ਰੁਖਸਤ ਕਰੋ, ਜਿਵੇਂ ਕਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਬਸ ਇੱਕ ਵਾਰ ਇੱਥੋਂ ਤੋਰ ਦਿਓ, ਅਸੀਂ ਕੀਰਤਪੁਰ ਸਾਹਿਬ ਚਲੇ ਜਾਈਏ। ਜਦੋਂ ਰਾਮ ਰਾਏ ਜੀ ਨੇ ਕਿਹਾ ਵੀ ਮੈਨੂੰ ਭੇਜੋ ਇੱਥੋਂ ਵਿਦਿਆ ਕਰੋ ਰੁਖਸਤ ਕਰੋ, ਤਾਂ ਔਰੰਗਜ਼ੇਬ ਬਾਦਸ਼ਾਹ ਨਹੀਂ ਮੰਨਿਆ, ਕਹਿੰਦਾ ਨਹੀਂ, ਬਣਾ ਕੇ ਨਾ ਗੱਲ ਆਪਣੇ ਕੋਲ ਰੱਖਣ ਵਾਲੀ ਜੁਗਤੀ ਜੀ ਦੇ ਨਾਲ ਰਾਮ ਰਾਏ ਜੀ ਨੂੰ ਕਹਿੰਦਾ ਏ, ਦਰਸ਼ਨ ਕੀ ਮੁਝ ਚਾਹੇ। ਕਹਿੰਦਾ ਰਾਮ ਰਾਏ ਜੀ ਨਹੀਂ, ਤੁਹਾਨੂੰ ਨਹੀਂ ਮੈਂ ਜਾਣ ਦੇਣਾ ਹਾਲੇ, ਕਿਉਂਕਿ ਮੇਰੇ ਮਨ ਦੀ ਚਾਹਨਾ ਹੈ ਵੀ ਤੁਹਾਡੇ ਦਰਸ਼ਨ ਕਰਾਂ, ਤੁਹਾਡੇ ਦਰਸ਼ਨਾਂ ਦੀ ਮੇਰੇ ਮਨ ਵਿੱਚ ਇੱਛਾ ਹੈ, ਕਿਉਂਕਿ ਚਾਹੁੰਦਾ ਤਾਂ ਇਹ ਰੋਜ਼ ਕੋਈ ਨਾ ਕੋਈ ਕਰਾਮਾਤ ਵੇਖਣੀ ਹੈ, ਅਤੇ ਬਣਾ ਪਵਾ ਕੇ ਕਹਿੰਦਾ ਵੀ ਤੁਹਾਡੇ ਦਰਸ਼ਨਾਂ ਦੀ ਮੈਨੂੰ ਇੱਛਾ ਹੈ, ਹਾਲਾਂ ਮੈਂ ਜਾਣ ਨਹੀਂ ਦੇਵਾਂਗਾ। ਹਾਂ, ਕੁਝ ਕੁ ਦਿਨ ਹੋਰ ਇੱਥੇ ਰਹੋ ਮੇਰੇ ਕੋਲ ਹੀ ਦਿੱਲੀ ਦੇ ਵਿੱਚ, ਇੱਥੇ ਹੀ ਗੁਜ਼ਾਰ ਕਰੋ ਆਪਣਾ ਸਮਾਂ, ਇੱਥੇ ਲੰਘਾਵੋ ਮੇਰੇ ਕੋਲ, ਕਿਉਂਕਿ ਤੁਹਾਡੇ ਦਰਸ਼ਨ ਕਰਕੇ ਮੈਨੂੰ ਖੁਸ਼ੀ ਮਿਲਦੀ ਹੈ, ਅਤੇ ਮੈਨੂੰ ਖੁਸ਼ ਕਰਕੇ ਮੇਰੇ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਕੇ ਫਿਰ ਕੋਈ ਸਮਾਂ ਆਊਗਾ ਤਾਂ ਫਿਰ ਚਲੇ ਜਾਇਓ, ਹੁਣ ਤਾਂ ਨਹੀਂ ਮੈਂ ਜਾਣ ਦਿੰਦਾ ਤੁਹਾਨੂੰ, ਦਿੱਲੀ ਹੀ ਰਹੋ ਮੇਰੇ ਪਾਸ। ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਜਦੋਂ ਪੁੱਛਣਾ ਸ਼ੁਰੂ ਕੀਤਾ, ਇੱਕ ਦਿਨ ਪੁੱਛਿਆ, ਦੋ ਤਿੰਨ ਚਾਰ ਪੰਜ ਦਿਨ, ਕਹਿੰਦੇ ਵੀ ਇੱਦਾਂ ਜਦੋਂ ਲਗਾਤਾਰ ਰੋਜ਼ ਹੀ ਕਹਿਣਾ ਬਾਦਸ਼ਾਹ ਨੂੰ ਰਾਮ ਰਾਏ ਨੇ ਵੀ
मैं पिता सतगुरु नू मिलना चाहना है तो मैनू कीरतपुर जाण दी आग्या दे हुण रुखसत करो। रुखसत करन छाउ मैं कहे पर अगों औरंगजेब रुखसत करन ली विद्या करन ली हां नहीं करदा हामी नहीं भरदा कहिंदा नहीं नहीं राम राय जी मैं नहीं जाण देना कित्थे जाणा है तुसीं इत्थे ही रहो कोई कमी है तां दसो वस्तु दे दिंदा है ਐਵੇਂ ਵੱਲ ਛਲ ਦੀਆਂ ਗੱਲਾਂ ਜਿਹੀਆਂ ਕਰਕੇ ਤੇ ਟਰਕਾ ਦਿੰਦਾ ਹੈ। ਤਬ ਸ੍ਰੀ ਰਾਮ ਰਾਏ ਅਕਲਾਏ ਜਦੋਂ ਇਸ ਤਰ੍ਹਾਂ ਪੰਜ ਛੇ ਦਿਨ ਤੀਕਰ ਬਾਦਸ਼ਾਹ ਨੇ ਕੋਈ ਬਾਹ ਨਾ ਫੜਾਈ ਤੇ ਬਾਬਾ ਰਾਮ ਰਾਏ ਜੀ ਉਕਲਾ ਗਏ ਭਾਵ ਕੇ ਬੜੇ ਵਿਆਕੁਲ ਹੋ ਗਏ ਮਨ ਵਿੱਚ ਬੜੀ ਖਿੱਚ ਕਾਹਲੀ ਪੈ ਰਹੀ ਹੈ ਵੀ ਮੈਂ ਟੁੱਟ ਗਿਆ ਗੁਰੂ ਘਰ ਦੇ ਨਾਲੋਂ ਮੈਂ ਗੁਰੂ ਦਾ ਵੱਡਾ ਸਪੁੱਤਰ ਅਤੇ ਮਹਾਰਾਜ ਸਾਹਿਬ ਕੋਲ ਜਿਵੇਂ ਕਿਵੇਂ ਪਹੁੰਚ ਜਾਵਾਂ ਪਰ ਬਾਦਸ਼ਾਹ ਜਾਣ ਦੀ ਹਾਮੀ ਨਹੀਂ ਭਰ ਰਿਹਾ ਇਸ ਕਰਕੇ ਵਿਆਕੁਲ ਹੋ ਗਏ ਬੜੇ ਅੰਦਰੋਂ ਖਿੱਚ ਜੀ ਪੈ ਰਹੀ ਹੈ ਦੁੱਖ ਜੇ ਦੇ ਨਾਲ ਮੈਂ ਜ਼ਰੂਰ ਬਨਹਿ ਤਹਿ ਜਾਏ ਹਾਂ ਮਨ ਵਿੱਚ ਇਸ ਤਰ੍ਹਾਂ ਕਹਿੰਦੇ ਹਨ ਹਮੈਂ ਜ਼ਰੂਰ ਬਨਹਿ ਤਹਿ ਜਾਏ ਵੀ ਸਾਨੂੰ ਜ਼ਰੂਰ ਹੀ ਬਣਦਾ ਹੈ ਕੀਰਤਪੁਰ ਸਾਹਿਬ ਜਾਣਾ ਜ਼ਰੂਰ ਗੁਰੂ ਹਰਿ ਸਾਹਿਬ ਜੀ ਦੇ ਕੋਲ ਜਾਣਾ ਚਾਹੀਦਾ ਹੈ। ਇੱਕ ਦਿਨ ਸ਼ਾਮ ਸ਼ਿਕਾਰ ਸਦਾ ਕਹਿੰਦੇ ਇੱਕ ਦਿਨ ਦੀ ਗੱਲ ਹੈ ਵੀ ਔਰੰਗਜ਼ੇਬ ਸ਼ਿਕਾਰ ਖੇਡਣ ਦੇ ਵਾਸਤੇ ਆਪਣੇ ਮਹਿਲਾਂ ਦੇ ਵਿੱਚੋਂ ਕੁਝ ਆਪਣੇ ਸ਼ਿਕਾਰ ਖੇਡਣ ਵਾਲੇ ਸੂਰਮੇ ਸਿਪਾਹੀਆਂ ਨੂੰ ਨਾਲ ਲੈ ਕੇ ਤੁਰ ਪਿਆ। ਬੋਲ ਗੁਰੂ ਸਤ ਸੁਰਤ ਸੰਗਰ ਲਾਇਓ ਇਹ ਭੇਜ ਕਰਕੇ ਆਪਣਾ ਦੂਤ ਵੀ ਜਾਓ ਬਾਬਾ ਰਾਮ ਰਾਏ ਜੀ ਨੂੰ ਵੀ ਬੁਲਾ ਕੇ ਲੈ ਕੇ ਆਓ। ਦੂਤ ਗਿਆ ਹੈ ਸ਼੍ਰੀ ਰਾਮ ਰਾਏ ਜੀ ਨੂੰ ਕਹਿੰਦਾ ਹੈ ਵੀ ਬਾਬਾ ਰਾਮ ਰਾਏ ਜੀ ਬਾਦਸ਼ਾਹ ਔਰੰਗਜ਼ੇਬ ਸ਼ਿਕਾਰ ਖੇਡਣ ਵਾਸਤੇ ਚੜ੍ਹਿਆ ਹੈ ਅਤੇ ਤੁਸੀਂ ਵੀ ਚਲੋ ਉਦਮ ਕਰੋ ਨਾਲ ਅਤੇ ਤੁਹਾਨੂੰ ਹੀ ਯਾਦ ਕਰਦਾ ਵੀ ਆਪਾਂ ਸ਼ਿਕਾਰ ਖੇਡ ਕੇ ਆਈਏ। ਹਾਂ ਜਿੱਥੇ ਸਾਧ ਸੰਗਤ ਜੀ ਸ਼ਿਕਾਰਗਾਹ ਸੀ ਨਾ ਜਹਾਂ ਸ਼ਿਕਾਰਗਾਹ ਤਹਿ ਗਏ ਸ਼ਿਕਾਰਗਾਹ ਜਿਸ ਥਾਂ ਦੇ ਸ਼ਿਕਾਰ ਖੇਡਦੇ ਸਨ ਜਿੱਥੇ ਬਾਦਸ਼ਾਹ ਪਹਿਲਾਂ ਵੀ ਜਾ ਕਰਕੇ ਕੋਈ ਜਾਨਵਰਾਂ ਦੇ ਸ਼ਿਕਾਰ ਕਰਦਾ ਸੀ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੇ ਨਾਲ ਉੱਥੇ ਚਲੇ ਗਏ। ਜੀਵ ਕਾਤੇ ਤਾਂ ਵਿਚਰਤ ਪਏ ਸ਼ਿਕਾਰ ਖੇਡਣ ਦੇ ਵਾਸਤੇ ਇੱਧਰ ਉੱਧਰ ਜੰਗਲ ਦੇ ਵਿੱਚ ਵਿਚਰਦੇ ਹਨ ਵੀ ਕੋਈ ਸ਼ਿਕਾਰ ਹੱਥ ਆਵੇ ਉਹਦਾ ਸ਼ਿਕਾਰ ਕਰੀਏ ਆਪਣੇ ਯੁੱਧ ਵਿਦਿਆ ਦਾ ਅਭਿਆਸ ਕਰੀਏ। ਤਬ ਸ੍ਰੀ ਰਾਮ ਰਾਏ ਸਿਆਈ ਉਸ ਵੇਲੇ ਸਾਧ ਸੰਗਤ ਫਿਰ ਬਾਬਾ ਰਾਮ ਰਾਏ ਜੀ ਨੂੰ ਗੁੱਸਾ ਆਇਆ ਵੀ ਇਹ ਕਈ ਦਿਨ ਹੋ ਗਏ ਇਹਨੂੰ ਪੁੱਛਦੇ ਨੂੰ ਔਰੰਗਜ਼ੇਬ ਨੂੰ ਵੀ ਮੈਂ ਕੀਰਤਪੁਰ ਸਾਹਿਬ ਜਾਣਾ ਵੀ ਮੈਨੂੰ ਆਗਿਆ ਦਿਓ ਛੁੱਟੀ ਦਿਓ ਹੁਣ ਮੈਂ ਜਾਣਾ ਚਾਹੁੰਦਾ ਰੁਖਸਤ ਕਰੋ ਇਹ ਮੈਨੂੰ ਵਿਦਿਆ ਹੀ ਨਹੀਂ ਕਰਦਾ। ਰਾਮ ਰਾਏ ਜੀ ਨੂੰ ਗੁੱਸਾ ਆ ਗਿਆ ਫਿਰ ਬਾਬਾ ਰਾਮ ਰਾਏ ਜੀ ਗੁੱਸੇ 'ਚ ਕ੍ਰੋਧ ਵਿੱਚ ਆਏ ਕੀ ਘੁੰਮਡਾਈ ਸਾਧ ਸੰਗਤ ਜਿਹੜੀਆਂ ਕਰਾਮਾਤਾਂ ਪਹਿਲਾਂ ਬਾਦਸ਼ਾਹ ਨੂੰ ਵਿਖਾਉਂਦੇ ਸਨ ਖੁਸ਼ ਕਰਨ ਦੇ ਲਈ ਜਾਂ ਕੋਈ ਕਰਾਮਾਤ ਕਰਕੇ ਵੀ ਰਾਮ ਰਾਏ ਜੀ ਔਰੰਗਜ਼ੇਬ ਦਾ ਕੰਮ ਸਵਾਰਦੇ ਸੀ ਅੱਜ ਉਹੀ ਸ਼ਕਤੀ ਵਿਖਾਈ ਗੁੱਸੇ ਵਿੱਚ ਆਏ ਅਤੇ ਕਰਾਮਾਤ ਦੇ ਨਾਲ ਇੱਕਦਮ ਹੀ ਮਾਹੌਲ ਐਸਾ ਬਣਾ ਤਾ ਵੀ ਆਸਮਾਨ ਦੇ ਵਿੱਚ ਕਾਲੀਆਂ ਘਟਾਵਾਂ ਉਮੜ ਕੇ ਬੜੀ ਤੇਜ਼ੀ ਦੇ ਨਾਲ ਆ ਗਈਆਂ ਬਹੁਤੇ ਬੱਦਲ ਆ ਗਏ ਮਦਕ ਮੇਗ ਤੇ ਪਵਨ ਚਲਾਇਓ ਤੇ ਬੜੀ ਤੇਜ਼ੀ ਦੇ ਨਾਲ ਹਨੇਰ ਝੱਖੜ ਚੱਲਣ ਲੱਗ ਪਿਆ। ਰਾਮ ਰਾਏ ਜੀ ਨੇ ਬਹੁਤੇ ਬੱਦਲ ਪ੍ਰੇਰ ਕੇ ਲੈ ਆਉਂਦੇ ਜਿੱਥੇ ਬਾਦਸ਼ਾਹ ਸ਼ਿਕਾਰ ਖੇਡ ਰਿਹਾ ਸੀ ਅਦੇ ਬੜੀ ਤੇਜ਼ੀ ਦੇ ਨਾਲ ਹਵਾ ਝੱਖੜ ਵਗਣ ਲੱਗ ਪਿਆ। ਮਾਤੂਲ ਜੋਤ ਡਰ ਉਪਜਾਇਓ ਤੇ ਜਦੋਂ ਤੇਜ਼ ਹਵਾ ਵਗੀ ਤੇਜ਼ ਹਨੇਰੀ ਵਗੀ ਤਾਂ ਘਟਾ ਮਿੱਟੀ ਬੜਾ ਉੱਡਿਆ ਫਿਰ ਅਸਮਾਨ ਵਿੱਚ ਇੱਕ ਤਾਂ ਬੱਦਲ ਅਤੇ ਦਿਨ ਦੇ ਸਮੇਂ ਹੀ ਹਨੇਰਾ ਹੋ ਗਿਆ ਦੂਸਰਾ ਜੰਗਲੀ ਇਲਾਕਾ ਹੈ ਜਦੋਂ ਤੇਜ਼ ਹਵਾ ਵਗਦੀ ਹੈ ਤਾਂ ਰੁੱਖ ਜਿਹੜੇ ਨੇ ਉਹ ਇਉਂ ਲੱਗਦਾ ਵੀ ਜਿਵੇਂ ਉੱਪਰ ਹੀ ਆ ਕੇ ਡਿੱਗ ਪੈਣੇ ਹਨ ਇਹਦੇ ਵਿੱਚ ਹੀ ਘੱਟਾ ਮਿੱਟੀ ਧੂੜ ਵੀ ਅਸਮਾਨ ਦੇ ਵਿੱਚ ਬਹੁਤ ਉੱਡਣ ਲੱਗ ਪਿਆ ਵੇਖ ਕਰਕੇ ਬਾਦਸ਼ਾਹ ਦੇ ਸਮੇਤ ਜਿੰਨੇ ਵੀ ਸਿਪਾਹੀ ਸਨ ਸਾਰੇ ਹੀ ਡਰ ਗਏ ਵੀ ਇੰਨੀ ਮੇਹ ਤੇਜ਼ ਹਨੇਰੀ ਇੰਨਾ ਤੇਜ਼ ਝੱਖੜ ਅਤੇ ਘੱਟਾ ਮਿੱਟੀ ਕਿਤੇ ਜਾਣ ਹੀ ਨਾ ਲੈ ਲਵੇ ਅੱਜ ਪਹਿਲਾਂ ਕੁਝ ਸਮਾਂ ਤਾਂ ਤੇਜ਼ ਹਵਾਵਾਂ ਵਗੀਆਂ ਫਿਰ ਇੱਕਦਮ ਮੀਂਹ ਪੈਣ ਲੱਗ ਪਿਆ ਅਤੇ ਮੀਂਹ ਵੀ ਫਿਰ ਗੜਿਆਂ ਵਾਲਾ ਬਾਬਾ ਰਾਮ ਰਾਏ ਜੀ ਨੇ ਪਵਾਇਆ
ਜਿਹਦੇ ਵਿੱਚ ਬਹੁਤੇ ਮੋਟੇ ਮੋਟੇ ਗੜੇ ਪੈ ਰਹੇ ਹਨ ਤੇ ਜਿਸ ਵੀ ਸਰੀਰ ਤੇ ਆ ਕੇ ਗੜਾ ਲੱਗਦਾ ਕਿਉਂਕਿ ਮੋਟੇ ਮੋਟੇ ਗੜੇ ਨੇ ਇੱਕ ਤਾਂ ਵੈਸੇ ਹੀ ਸਹਾਰ ਨਹੀਂ ਹੁੰਦਾ ਤੇਜ਼ ਮੀਂਹ ਹੋਈ ਪੈ ਜਾਵੇ ਤੇ ਸਰੀਰ ਤੇ ਬਹੁਤਾ ਸਮਾਂ ਨਹੀਂ ਸਹਾਰ ਹੁੰਦਾ ਮੋਟੇ ਕਣੀ ਦਾ ਮੀਂਹ ਪਵੇ ਤਾਂ ਪਰ ਇਹਦਾ ਗੜੇ ਪੈ ਰਹੇ ਨੇ ਤੇ ਗੜੇ ਵੀ ਚੰਗੇ ਮੋਟੇ ਪੈ ਰਹੇ ਹਨ ਇਹ ਜਿਹੜੇ ਔਰੰਗਜ਼ੇਬ ਨਾਲ ਸ਼ਿਕਾਰ ਖੇਡਣ ਆਏ ਹਨ ਬਾਦਸ਼ਾਹ ਦੇ ਸਮੇਤ ਉਹਨਾਂ ਦੇ ਸਰੀਰਾਂ ਦੇ ਵੱਜਣ ਲੱਗ ਪਏ ਇੱਕ ਦਿਨ ਪਤਾ ਹੀ ਨਹੀਂ ਸੀ ਵੀ ਮੀਂਹ ਪਵੇਗਾ ਅਚਾਨਕ ਹੀ ਬੱਦਲ ਆਏ ਅਚਾਨਕ ਹੀ ਹਵਾ ਹਨੇਰੀ ਅਤੇ ਫਿਰ ਗੜਿਆਂ ਦੀ ਵਰਖਾ ਸਰੀਰ 'ਤੇ ਵੱਜਦੇ ਆ ਜਿਹਦੇ ਵੱਜਦੇ ਆ ਦੁਖੀ ਹੁੰਦੇ ਹਾਏ ਹਾਏ ਕਰਦੇ ਹਨ ਔਰੰਗਜ਼ੇਬ ਸਾਰਿਆਂ ਤੋਂ ਜ਼ਿਆਦਾ ਵਿਆਕਲ ਹੋਇਆ ਕਿਉਂਕਿ ਸਹੂਲਤਾਂ 'ਚ ਰਹਿਣਾ ਗਿੱਝਾ ਸੀ ਨਾ ਇਹਦੀ ਫੌਜ ਤਾਂ ਚਲੋ ਹਾਲੇ ਇੱਧਰ ਉੱਧਰ ਅਭਿਆਸ ਕਰਦੀ ਸੀ ਪਰ ਉਹ ਵੀ ਬੜੇ ਦੁਖੀ ਹੋ ਗਏ ਅਤੇ ਸਭ ਤੋਂ ਜ਼ਿਆਦਾ ਗੜਿਆਂ ਦੀ ਮਾਰ ਕਰਕੇ ਔਰੰਗਜ਼ੇਬ ਵਿਆਕਲ ਹੋਇਆ ਹੈ ਜਿਹੜੇ ਨਾਲ ਫੌਜੀ ਸਿਪਾਹੀ ਆਏ ਸਨ ਸ਼ਿਕਾਰ ਖੇਡਣ ਉਹ ਭੱਜ ਕੇ ਸੱਜੇ ਖੱਬੇ ਆਪੋ ਆਪਣਾ ਬਚਾਅ ਕਰਨ ਦੇ ਲਈ ਚਲੇ ਗਏ ਤੇ ਕੱਲਾ ਔਰੰਗਜ਼ੇਬ ਖਲੋਤਾ ਰਹਿ ਗਿਆ ਬੜਾ ਦੁਖੀ ਹੋਇਆ ਔਰੰਗਜ਼ੇਬ ਨੂੰ ਕੋਈ ਥਾਂ ਨਹੀਂ ਮਿਲ ਰਹੀ ਵੀ ਜਿੱਥੇ ਮੈਂ ਜਾਵਾਂ ਤੇ ਜਾ ਕਰਕੇ ਗੜਿਆਂ ਦੀ ਮਾਰ ਤੋਂ ਬਚ ਸਕਾਂ ਇਸ ਤਰ੍ਹਾਂ ਸਾਧ ਸੰਗਤ ਆਪਣਾ ਬਚਾਅ ਕਰਨ ਦੇ ਲਈ ਪਵਨ ਧੂਲ ਔਰੰਗ ਤੇ ਬੌਰ ਵੀ ਪਹਿਲਾਂ ਤੇਜ਼ ਹਵਾ ਵਗੀ ਫਿਰ ਬਹੁਤ ਧੂੜ ਘੱਟਾ ਮਿੱਟੀ ਉਹਦੇ ਨਾਲ ਅੱਖਾਂ ਸਾਰਾ ਚਿਹਰਾ ਭਰ ਗਿਆ ਫਿਰ ਹੁਣ ਔਲੇ ਗੜਿਆਂ ਦੀ ਵਰਖਾ ਹੋ ਰਹੀ ਆ ਮਾਨੋ ਬੌਰਾ ਹੀ ਹੋ ਗਿਆ ਹੋਵੇ ਬਹੁਤ ਝੱਲਾ ਹੀ ਹੋ ਗਿਆ ਹੋਵੇ ਦੌੜ ਦੌੜ ਕੇ ਇਹਨਾਂ ਮੁਸੀਬਤਾਂ 'ਚੋਂ ਬਚਣਾ ਚਾਹੁੰਦਾ ਪਰ ਬਚਾਅ ਹੁੰਦਾ ਕੋਈ ਨਹੀਂ ਹੈ ਜੈ ਸ਼੍ਰੀ ਰਾਮ ਰਾਏ ਥਿਰ ਰਾਏ ਫਿਰ ਕੀ ਵੇਖਦਾ ਵੀ ਜਿਸ ਪਾਸੇ ਬਾਬਾ ਰਾਮ ਰਾਏ ਜੀ ਖਲੋਤੇ ਹਨ ਉਸ ਪਾਸੇ ਨੀ ਮੀਂਹ ਪੈ ਰਿਹਾ ਨਾ ਗੜਿਆਂ ਦੀ ਵਰਖਾ ਹੋ ਰਹੀ ਹੈ ਨਾ ਤੇਜ਼ ਹਨੇਰੀ ਝੱਖੜ ਚੱਲ ਰਿਹਾ ਏ ਇੱਧਰ ਉੱਧਰ ਔਰੰਗਜ਼ੇਬ ਵਿਆਕਲ ਹੋ ਕੇ ਕੋਈ ਥਾਂ ਨਾ ਜਦੋਂ ਸੁੱਖ ਦੀ ਲੱਭੀ ਤਾਂ ਧੱਕੇ ਖਾ ਖੂ ਕੇ ਗੁਰੂ ਹਰਿ ਸਾਹਿਬ ਜੀ ਦੇ ਸਪੁੱਤਰ ਬਾਬਾ ਰਾਮ ਰਾਏ ਜੀ ਦੇ ਨੇੜੇ ਆ ਗਿਆ ਕਿਉਂਕਿ ਉੱਥੇ ਨਹੀਂ ਗੜਿਆਂ ਦੀ ਮਾਰ ਨਾ ਹਵਾ ਨਾ ਹਨੇਰੀ ਨਾ ਮੀਂਹ ਕੁਝ ਨਹੀਂ ਸੀ ਬਾਕੀ ਸਭ ਥਾਵਾਂ ਤੇ ਗੜਿਆਂ ਦਾ ਦੁੱਖ ਝੱਲਣਾ ਪੈ ਰਿਹਾ ਏ ਜਦੋਂ ਔਰੰਗਜ਼ੇਬ ਰਾਮ ਰਾਏ ਜੀ ਦੇ ਨੇੜੇ ਆਇਆ ਤੇ ਆ ਕੇ ਵਿੰਦਾ ਵੀ ਬਾਕੀ ਤਾਂ ਸਭ ਥਾਵਾਂ ਦੇ ਮੀਂਹ ਵੀ ਪੈ ਰਿਹਾ ਹੈ ਤੇਜ਼ ਹਵਾਵਾਂ ਵੀ ਵਗ ਰਹੀਆਂ ਨੇ ਗੜੇ ਵੀ ਪੈ ਰਹੇ ਨੇ ਪਰ ਰਾਮ ਰਾਏ ਜੀ ਦੇ ਨੇੜੇ ਨਾ ਹਵਾ ਵਗ ਰਹੀ ਹੈ ਨਾ ਮੀਂਹ ਨਾ ਕੋਈ ਗੜੇ ਤੇ ਇਸ ਤਰ੍ਹਾਂ ਆ ਕੇ ਹਿਰਦੇ ਵਿੱਚ ਬਾਦਸ਼ਾਹ ਨੇ ਵਿਚਾਰ ਕੀਤੀ ਕਹਿੰਦਾ ਵੀ ਅਸਲ 'ਚ ਮੀਂਹ ਪੈਣਾ ਕਿਹੜਾ ਸੀ ਜੇ ਇਹ ਰਾਮ ਰਾਏ ਜੀ ਨੇ ਕ੍ਰੋਧ ਕੀਤਾ ਹੈ ਮੇਰੇ 'ਤੇ ਜਿਹੜਾ ਮੈਂ ਇੰਨਾ ਦੁਖੀ ਹੋਇਆ ਨਾ ਅੱਜ ਇਹ ਗੜਿਆਂ ਦੀ ਮਾਰ ਸਰੀਰ 'ਤੇ ਝੱਲਣੀ ਪਈ ਹੈ ਧੂੜ ਮਿੱਟੀ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ ਇਹ ਰਾਮ ਰਾਏ ਜੀ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਇਹਨਾਂ ਨੇ ਮੇਰੇ 'ਤੇ ਕੁਝ ਗੁੱਸਾ ਕੀਤਾ ਹੈ ਰੁਖਸਤ ਮੰਗਤ ਮੈਂ ਲੈਂਦੀ ਕਿਉਂਕਿ ਕਈ ਦਿਨਾਂ ਤੋਂ ਰੁਖਸਤ ਹੋਣਾ ਚਾਹੁੰਦੇ ਹੈ ਆਗਿਆ ਮੰਗ ਰਹੇ ਨੇ ਵੀ ਸਾਨੂੰ ਵਿਦਿਆ ਕਰੋ ਕੀਰਤਪੁਰ ਸਾਹਿਬ ਜਾਣ ਦੇ ਲਈ ਪਰ ਬਾਦਸ਼ਾਹ ਵਿਚਾਰਦਾ ਵੀ ਮੈਂ ਮਨਾ ਕਰੀ ਗਿਆ ਇਹਨਾਂ ਦੇ ਕਈ ਵਾਰਾਂ ਕਹਿਣ 'ਤੇ ਵੀ ਰੁਖਸਤ ਕਰਨ ਨੂੰ ਤਿਆਰ ਨਹੀਂ ਹੋਇਆ ਤਾਂ ਹੀ ਉਹ ਰਾਮ ਰਾਏ ਜੀ ਗੁੱਸੇ ਹੋ ਗਏ ਹਨ ਜਾਣਤੇ ਮਮ ਐਸੀ ਗਤ ਕੀ ਇਸੇ ਕਰਕੇ ਅੱਜ ਮੇਰੀ ਐਸੀ ਹਾਲਤ ਕੀਤੀ ਆ ਵੀ ਕੋਈ ਸੰਗੀ ਸਾਥੀ ਨਹੀਂ ਮੇਰੇ ਨੇੜੇ ਟਿਕਿਆ ਨੰਬਰ ਹੋਏ ਕਰ ਮਾਤ ਬਖਾਨਾ ਔਰੰਗਜ਼ੇਬ ਨੇ ਜਦੋਂ ਫਿਰ ਥੋੜ੍ਹੇ ਜਿਹੇ ਨਜ਼ਾਰਾ ਵੇਖਿਆ ਨਾ ਰਾਮ ਰਾਏ ਜੀ ਨੇ ਵਿਖਾਇਆ ਇਹਨੂੰ ਤਾਂ ਫਿਰ ਨੇੜੇ ਹੋਇਆ ਤੇ ਨਿਮਰ ਜਿਹਾ ਹੋ ਕੇ ਨਾ ਨਿਭ ਕੇ ਹੱਥ ਜੇ ਜੋੜ ਕੇ ਕਹਿਣ ਲੱਗਾ ਸ਼ੌਂਕ ਦਰਸ਼ਕੋ ਮੋਏ ਮਾਨਾ ਫਿਰ ਪੜੋ ਸ਼ੌਂਕ ਦਰਸ਼ਕੋ ਮੋਏ ਮਾਨਾ ਕਿ ਹੇ ਰਾਮ ਰਾਏ ਜੀ ਤੁਸੀਂ ਨਾਰਾਜ਼ਗੀ ਨਾ ਕਰੋ ਅਸਲ 'ਚ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਬੜਾ ਸ਼ੌਂਕ ਹੈ ਬਹੁਤ ਮੇਰੇ ਮਨ ਵਿੱਚ ਚਾਹਨਾ ਹੈ ਵੀ ਤੁਹਾਡੇ ਦਰਸ਼ਨ ਦੀਦਾਰ ਕਰਾਂ ਇਹੀ ਕਾਰਨ ਹੈ ਵੀ ਮੈਂ ਤੁਹਾਨੂੰ ਰੁਖਸਤ ਵਿਦਿਆ ਨਹੀਂ ਸੀ ਕਰ ਰਿਹਾ ਤੁਹਾਡੇ ਕਹਿਣ ਦੇ ਬਾਵਜੂਦ
ਗੁਰੂ ਜਤਾ ਔਰ ਧਰੇ। ਪਰ ਜੇ ਤੁਹਾਡੇ ਮਨ 'ਚ ਨਾਰਾਜ਼ਗੀ ਹੈ, ਗੁੱਸਾ ਹੈ, ਤਾਂ ਹੁਣ ਮੈਂ ਨਹੀਂ ਤੁਹਾਨੂੰ ਰੋਕਦਾ। ਜਿਵੇਂ ਤੁਹਾਡਾ ਚਿੱਤ ਕਰਦਾ ਹੈ, ਜੇ ਰਹਿਣਾ ਚਾਹੋ ਤਾਂ ਰਹਿ ਸਕਦੇ ਹੋ, ਜੇ ਜਾਣਾ ਚਾਹੋ ਤਾਂ ਤੁਸੀਂ ਜਾਣ ਨੂੰ ਸੁਤੰਤਰ ਹੋ। ਮੈਂ ਰਾਹ ਵਿੱਚ ਰੁਕਾਵਟ ਨਹੀਂ ਪਾਵਾਂਗਾ। ਬਸ ਇੰਨਾ ਹੀ ਹੈ ਵੀ ਜ਼ਿਆਦਾ ਸਮਾਂ ਨਾ ਲਾਇਓ, ਫਿਰ ਵਾਪਸ ਆ ਜਾਇਓ ਦਿੱਲੀ ਤੇ ਛੇਤੀ ਆ ਕੇ ਮੈਨੂੰ ਆਪਣੇ ਦਰਸ਼ਨ ਬਖਸ਼ਿਓ। ਤੇ ਹੁਣ ਜਾਓ ਆਪਣੇ ਘਰ ਕੀਰਤਪੁਰ ਸਾਹਿਬ ਤੁਸੀਂ ਚਲੇ ਜਾਵੋ। ਸ੍ਰੀ ਰਾਮ ਰਾਏ ਮੁਸਕਾਨੇ। ਹਾਂ, ਜਦੋਂ ਔਰੰਗਜ਼ੇਬ ਨੇੜੇ ਆ ਕੇ ਦੁਖੀ ਜਿਹਾ ਹੋਇਆ, ਵਿਆਕੁਲ ਜਿਹਾ ਬੁਰਾ ਹਾਲ ਹੈ, ਤੇ ਹੱਥ ਜੋੜ ਕੇ ਕਹਿੰਦਾ ਵੀ ਤੁਸੀਂ ਜਾਓ ਫਿਰ ਆ ਜਾਇਓ, ਤਾਂ ਰਾਮ ਰਾਏ ਜੀ ਉਸ ਵੇਲੇ ਸੁਣ ਕੇ ਮੁਸਕਰਾਏ। ਰਾਮ ਰਾਏ ਜੀ ਕਹਿੰਦੇ ਬਾਦਸ਼ਾਹ, ਬੜਾ ਮਨ 'ਚ ਹੰਕਾਰ ਸੀ ਤੇਰੇ, ਐਵੇਂ ਹੰਕਾਰ ਕਰਕੇ ਤੇ ਸਮਝ ਬੈਠਾ ਵੀ ਮੇਰੇ ਤੋਂ ਵੱਡਾ ਹੀ ਕੋਈ ਨਹੀਂ ਹੈ। ਜਿਹੜੀ ਫੌਜ ਕਰਕੇ ਰਾਮ ਰਾਏ ਕਹਿੰਦੇ ਵੀ ਤੂੰ ਆਪਣੇ ਆਪ ਨੂੰ ਮੰਨਦਾ ਵੀ ਮੈਂ ਬੜਾ ਵੱਡਾ, ਮੈਂ ਪਾਤਸ਼ਾਹ, ਮੈਂ ਬਲੀ ਹੈ, ਜਿਹੜੀ ਫੌਜ ਦੇ ਤੂੰ ਮਾਣ ਕਰਦਾ ਹੈ। ਕਹਿੰਦੇ ਵਿਖਾ ਤੇਰੀ ਫੌਜ ਕਿੱਥੇ ਆ, ਦਿਖਦਾ ਨਹੀਂ ਹੁਣ ਕੋਈ, ਕਿਉਂਕਿ ਸਾਰੇ ਹੀ ਬਹੁਤੇ ਗੜਿਆਂ ਦੀ ਵਰਖਾ ਹੋਣ ਕਰਕੇ ਇੱਧਰ ਉੱਧਰ ਹੀ ਨੱਸ ਗਏ ਆਪਣਾ ਬਚਾਅ ਕਰਨ, ਵੀ ਕਿਸੇ ਵੱਡੇ ਦਰਖਤ ਥੱਲੇ, ਬੋਹੜ ਪਿੱਪਲ ਥੱਲੇ ਜਾ ਕੇ ਬਚਾਅ ਕਰੀਏ, ਵੀ ਇਹ ਮਾਰ ਨਾ ਗੜਿਆਂ ਦੀ ਪਵੇ। ਅਤੇ ਰਾਮ ਰਾਏ ਜੀ ਕਹਿਣ ਲੱਗੇ, ਹਾਂ ਦੱਸ ਬਾਦਸ਼ਾਹ, ਜਿਹੜੀ ਫੌਜ ਦਾ ਇੰਨਾ ਹੰਕਾਰ ਕਰਦਾ ਸੀ ਵੀ ਮੇਰੀ ਫੌਜ ਬਹੁਤ ਹੈ, ਮੈਂ ਦਿੱਲੀ ਦਾ ਪਾਤਸ਼ਾਹ, ਹਿੰਦੁਸਤਾਨ ਦਾ ਪਾਤਸ਼ਾਹ। ਕਹਿੰਦੇ ਦਿਖਦਾ ਨਹੀਂ ਕੋਈ ਸਿਪਾਹੀ ਤੇਰਾ, ਤੇਰਾ ਫੌਜੀ ਨਜ਼ਰ ਤਾਂ ਕੋਈ ਆਉਂਦਾ ਨਹੀਂ ਹੈ। ਜਾਂਤੇ ਸਭ ਖੁਦਾਏ ਪਿਆਰ। ਇਸ ਕਰਕੇ ਮਤਾ ਮਨ 'ਚ ਮਾਣ ਕਰੀ ਮੈਂ ਵੱਡਾ ਹੈ, ਸਭ ਕੁਝ ਖੁਦਾ ਦੇ ਪਰਮੇਸ਼ਰ ਦੇ ਹੱਥ ਵਸ ਹੈ, ਮਾਲਕ ਤੋਂ ਉੱਪਰ ਕੋਈ ਨਹੀਂ ਹੈ। ਫਿਰ ਕੀ ਹੋਇਆ, ਜੇ ਤੇਰੇ ਕੋਲ ਧਨ ਹੈ, ਤੇਰੇ ਕੋਲ ਫੌਜ ਹੈ, ਤੇਰੇ ਕੋਲ ਤਾਕਤ ਹੈ, ਇਹਦੇ ਨਾਲ ਕੀ ਕਰ ਲਵੇਂਗਾ? ਪਰਮੇਸ਼ਰ ਦੀ ਤਾਕਤ ਵਾਹਿਗੁਰੂ ਦੇ ਬਲ ਅੱਗੇ ਤੇਰਾ ਬਲ ਕੁਝ ਵੀ ਨਹੀਂ ਹੈ। ਅਬ ਹਮ ਪਿਤ ਸਤਿਗੁਰ ਟਿਕ ਜਾਵੇ। ਇਸ ਕਰਕੇ ਰਾਮ ਰਾਏ ਕਹਿੰਦਾ ਵੀ ਹੁਣ ਵੀ ਤਾਂ ਮੰਨਿਆ ਹੀ ਹੈ ਨਾ, ਚਲੋ ਠੀਕ ਹੈ, ਜੇ ਤੈਨੂੰ ਸਮਝ ਆ ਗਈ ਹੈ, ਹੁਣ ਅਸੀਂ ਚੱਲ ਕੇ ਕੀਰਤਪੁਰ ਸਾਹਿਬ ਆਪਣੇ ਪਿਤਾ ਸਤਿਗੁਰਾਂ ਨੂੰ ਮਿਲਾਂਗੇ। ਦਰਸ਼ਨ ਦੇਖ ਦਸੀ ਸਦਵਾਵੇ। ਮਹਾਰਾਜ ਦੇ ਦਰਸ਼ਨ ਕਰਕੇ ਨਮਸਕਾਰ ਕਰਾਂਗੇ, ਆਪਣੇ ਗੁਨਾਹ ਬਖਸ਼ਾਵਾਂਗਾ, ਕਿਉਂਕਿ ਸਾਡੇ ਆਉਂਦੇ ਜਾਂਦੇ ਸਾਹਾਂ ਦੇ ਦਾਤੇ ਗੁਰੂ ਹਰ ਰਾਏ ਸਾਹਿਬ ਨੇ, ਮੇਰੇ ਸਵਾਸਾਂ ਦੇ, ਮੇਰੇ ਰੋਜੀ ਰੋਟੀ ਦੇ ਮਾਲਕ ਰਾਮ ਰਾਏ ਕਹਿੰਦਾ ਸਤਵੇਂ ਪਾਤਸ਼ਾਹ ਹਨ। ਸਰਬਾਨ ਸਮਰੱਥ ਗੁਰ ਭਾਰ, ਸਰਬ ਤਰ੍ਹਾਂ ਕਰਕੇ ਸਮਰੱਥ ਨੇ, ਬੜੇ ਭਾਰੀ ਬਲੀ ਗੁਰੂ ਹਨ। ਦਿੱਲੀ ਮੈਂ ਤਬ ਚੱਲਿਆ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਹਿ ਕਰਕੇ ਫਿਰ ਰਾਮ ਰਾਏ ਜੀ ਨੇ ਮੀਂਹ ਵਰਖਾ ਹਟਾ ਦੀ ਤੇ ਸਾਰੇ ਹੀ ਚੱਲ ਕੇ ਦਿੱਲੀ ਸ਼ਹਿਰ ਵਿੱਚ ਆ ਗਏ ਵਾਪਸ। ਤੇ ਵਿਦਿਆ ਕਰਨ ਸਮੇਂ ਔਰੰਗਜ਼ੇਬ ਬਾਦਸ਼ਾਹ ਨੇ ਬਹੁਤੇ ਪਦਾਰਥ ਸਨਮਾਨ ਵਜੋਂ ਰਾਮ ਰਾਏ ਨੂੰ ਭੇਟ ਕੀਤੇ। ਹਾਂ, ਜਿਨ੍ਹਾਂ ਦੇ ਵਿੱਚੋਂ ਬੜੇ ਭਾਰੀ ਮੁੱਲ ਦੇ ਵਸਤਰ ਤੇ ਹੋਰ ਗਹਿਣੇ ਆਦਿਕ ਚੰਗੀਆਂ ਚੰਗੀਆਂ ਵਸਤੂਆਂ ਜੋ ਵੀ ਹਨ, ਔਰੰਗਜ਼ੇਬ ਨੇ ਰਾਮ ਰਾਏ ਜੀ ਨੂੰ ਰੁਖਸਤ ਕਰਨ ਦੇ ਲਈ ਵਿਦਿਆ ਕਰਨ ਵਾਸਤੇ ਦਿੱਲੀ ਤੋਂ ਕੀਰਤਪੁਰ ਸਾਹਿਬ ਵੱਲ ਨੂੰ ਤੁਰਦੇ ਸਮੇਂ ਮਾਣ ਸਨਮਾਨ ਕੀਤਾ, ਸਿਰੇ ਪਾਓ ਦਿੱਤੇ, ਗਹਿਣੇ ਵਸਤਰ ਸ਼ਸਤਰ ਭੇਟਾ ਕੀਤੇ, ਬਹੁਤਾ ਧਨ ਵੀ ਭੇਜਿਆ। ਰਾਮ ਰਾਏ ਜੀ ਦੇ ਡੇਰੇ ਮਜਨੂੰ ਟਿੱਲੇ ਤੋਂ ਤਿਆਰੀ ਕਰ ਰਹੇ ਸਨ ਬਾਬਾ ਰਾਮ ਰਾਏ, ਉੱਥੇ ਬਹੁਤਾ ਧਨ ਭੇਜਿਆ, ਘੋੜੇ ਅਤੇ ਹੋਰ ਕਈ ਵਸਤੂਆਂ ਭੇਜੀਆਂ। ਬਾਬਾ ਰਾਮ ਰਾਏ ਜੀ ਕੀਰਤਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀ ਕਰਨ ਹਿੱਤ ਆਪਣੇ ਡੇਰੇ ਮਜਨੂੰ ਟਿੱਲੇ ਅਸਥਾਨ ਤੇ ਆ ਗਏ। ਭਾਵੇਂ ਜਿੰਨੇ ਮਰਜ਼ੀ ਪਦਾਰਥ ਮਾਇਆ ਪਿਟਾਵਾਂ ਰਾਮ ਰਾਏ ਜੀ ਦੇ ਕੋਲ ਨੇ, ਸਿੱਖ ਸੇਵਕ ਨੇ, ਪਰ ਫਿਰ ਵੀ ਆਪਣੇ ਸਤਿਗੁਰੂ ਪਿਤਾ ਵੱਲੋਂ ਬੇਮੁਖ ਹੋਣੇ ਕਰਕੇ, ਮਹਾਰਾਜ ਨਾਲੋਂ ਪ੍ਰੇਮ ਟੁੱਟਣ ਕਰਕੇ ਬੜਾ ਹਿਰਦਾ ਦੁਖੀ ਹੈ। ਕਹਿੰਦੇ ਵੀ ਕਿਸੇ ਵੇਲੇ ਵੀ ਮਨ ਵਿੱਚ ਖੁਸ਼ੀ ਨਹੀਂ ਆਉਂਦੀ, ਭਾਵੇਂ
ਪਹਿਲਾਂ ਜਿਵੇਂ ਖੁਸ਼ ਰਹਿੰਦੇ ਸਨ ਨਾ, ਚਿਹਰਾ ਹੱਸੂ ਹੱਸੂ ਹੀ ਕਰਦਾ ਸੀ, ਜਿੱਧਰ ਜਾਂਦੇ ਐਂ ਲੱਗਦਾ ਸੀ ਵੀ ਰਾਮ ਰਾਏ ਬਸ ਹੱਸ ਰਹੇ ਨੇ, ਮੁਸਕਰਾ ਰਹੇ ਨੇ। ਪਰ ਜਿਸ ਦਿਨ ਤੋਂ ਹੁਣ ਮਹਾਰਾਜ ਸਾਹਿਬ ਨੇ ਕਿਹਾ ਵੀ ਸਾਡੇ ਮੱਥੇ ਨਾ ਲੱਗੀ, ਜੋ ਮਰਜ਼ੀ ਵਸਤੂ ਮਿਲ ਜੇ, ਕੀਮਤੀ ਤੋਂ ਕੀਮਤੀ ਪਦਾਰਥ ਆਵੇ, ਬਾਬਾ ਰਾਮ ਰਾਏ ਜੀ ਕਿਸ ਵੇਲੇ ਵੀ ਖੁਸ਼ ਹੀ ਨਹੀਂ ਹੁੰਦੇ। ਸਗਲ ਸਮਾਜ ਆ, ਜਿੰਨਾ ਵੀ ਸਮਾਜ ਸੀ, ਬਹੁਤੀ ਫੌਜ, ਮਾਇਆ ਘੋੜੇ, ਉਹ ਸਾਰਾ ਕੁਝ ਦਿੱਲੀ ਦੇ ਡੇਰੇ 'ਚ ਹੀ ਛੱਡ ਆਏ। ਪਤਾ ਹੈ ਵੀ ਜੇ ਸਾਰਾ ਡੇਰਾ ਲੈ ਕੇ ਗਏ ਤਾਂ ਬੜਾ ਚਿਰ ਲੱਗੂਗਾ, ਜਾਣ ਵਿੱਚ ਮੁਸ਼ਕਲ ਆਊਗੀ, ਜਿਵੇਂ ਕਿਵੇਂ ਛੇਤੀ ਮੈਂ ਕੀਰਤਪੁਰ ਜਾਣਾ, ਅਤੇ ਥੋੜ੍ਹੇ ਚੋਣਵੇਂ ਸਿੱਖ ਜਵਾਨ ਆਪਣੇ ਨਾਲ ਲੈ ਕੇ, ਬਹੁਤੀ ਸੰਗਤ ਸਿੱਖ ਆਪਣੇ ਦਿੱਲੀ ਸ਼ਹਿਰ ਵਿੱਚ ਹੀ ਟਿਕਾ ਦਿੱਤੇ ਵੀ ਤੁਸੀਂ ਇੱਥੇ ਟਿਕੋ, ਇੱਥੇ ਹੀ ਵਿਸ਼ਰਾਮ ਕਰੋ, ਰਾਖਿਓ ਸਭ ਸਮਾਜ ਸਮੁਦਾਇ, ਅਤੇ ਸਾਰਾ ਹੀ ਸਾਜੋ ਸਮਾਨ ਸਮੁਦਾਇ, ਜਿਹਦੇ ਵਿੱਚ ਘੋੜੇ ਵੀ ਹੈ, ਹਾਥੀ ਵੀ ਹੈ, ਪਾਲਕੀਆਂ ਵੀ ਨੇ, ਚੰਗੇ ਪਦਾਰਥ, ਮਾਇਆ, ਸਿਪਾਹੀ, ਸੇਵਾਦਾਰ, ਨੌਕਰ ਚਾਕਰੇ, ਸਭ ਕੁਝ ਹੀ ਹੈ। ਇਹ ਸਾਰਾ ਸਮੁਦਾਇ ਮਜਨੂੰ ਟਿੱਲੇ ਵਾਲੇ ਅਸਥਾਨ 'ਤੇ ਟਿਕਾ ਕੇ ਰੱਖ ਦਿੱਤਾ। ਥੋੜ੍ਹੇ ਕੁ ਨਾਲ ਆਪਣੇ ਮਨੁੱਖ ਲੈ ਕੇ ਅਤੇ ਦਿੱਲੀ ਤੋਂ ਕੀਰਤਪੁਰ ਸਾਹਿਬ ਵੱਲ ਨੂੰ ਚਾਲਾ ਪਾਇਆ ਏ। ਤੁਰਦੇ ਸਮੇਂ ਵੀ ਉਦਾਸ ਨੇ, ਰਾਹ ਵਿੱਚ ਜਾਂਦਿਆਂ ਵੀ ਬੜੇ ਝੂਰਦੇ ਵਸੂਰਦੇ ਜਾ ਰਹੇ ਹਨ, ਪਤਾ ਨਹੀਂ ਬਣੇਗੀ ਕੀ ਬਾਤ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਇੱਕ ਵਾਰ ਦਾ ਮੈਨੂੰ ਤਿਆਗ ਦਿੱਤਾ, ਹੁਣ ਪਤਾ ਨਹੀਂ ਹੈ ਵੀ ਦੁਬਾਰਾ ਚਰਨੀ ਲਾਉਣ ਜਾਣਾ। ਕੀਰਤਪੁਰ ਸਾਹਿਬ ਦੇ ਰਸਤੇ ਦੇ ਦਿੱਲੀ ਤੋਂ ਰਾਮ ਰਾਏ ਜੀ ਚੱਲਦੇ ਆ ਰਹੇ ਨੇ, ਸੋਚਾਂ ਸੋਚਦੇ ਦੁਖੀ ਹੁੰਦੇ ਹਨ। ਹਾਂ, ਗੁਰੂ ਹਰਿ ਸਾਹਿਬ ਜੀ ਦੇ ਜੋ ਚਰਿੱਤ ਨੇ, ਮਹਾਰਾਜ ਜੀ ਦੇ ਜੋ ਕੌਤਕ ਹਨ, ਉਹ ਆਪਣੇ ਚਿੱਤ ਦੇ ਵਿੱਚ ਰਾਮ ਰਾਏ ਵਿਚਾਰਦੇ ਆ ਰਹੇ ਨੇ। ਰਾਮ ਦੇ ਕਰਿਓ ਲੰਗਲ ਸਾਰਾ, ਕ੍ਰਮ ਕ੍ਰਮ ਕਰਕੇ ਸਾਰੀ ਮੰਜ਼ਿਲ ਜੋ ਦਿੱਲੀ ਤੋਂ ਕੀਰਤਪੁਰ ਸਾਹਿਬ ਵੱਲ ਤੈਅ ਕਰਨੀ ਸੀ, ਮੰਜ਼ਿਲਾਂ ਤੈਅ ਕਰਦਿਆਂ ਹੋਇਆਂ, ਕਿਉਂਕਿ 12 ਕੋਹ ਦੀ ਇੱਕ ਮੰਜ਼ਿਲ ਹੁੰਦੀ ਹੈ, ਅਤੇ ਇਵੇਂ ਕ੍ਰਮ ਕ੍ਰਮ ਕਰਕੇ ਮੰਜ਼ਿਲਾਂ ਤੈਅ ਕਰਦਿਆਂ ਹੋਇਆਂ, ਜਦੋਂ 12 ਕੁ ਕੋਹ ਇੱਕ ਮੰਜ਼ਿਲ ਦਾ ਰਸਤਾ ਕੀਰਤਪੁਰ ਦਾ ਬਾਕੀ ਰਹਿ ਗਿਆ, ਸਾਰਾ ਕ੍ਰਮ ਕ੍ਰਮ ਕਰਕੇ ਮਾਰਗ ਰਸਤਾ ਲੰਘ ਆਏ, ਅਤੇ ਜਦੋਂ ਇੱਕ ਮੰਜ਼ਿਲ ਤੈਅ ਕਰਨੀ ਕੀਰਤਪੁਰ ਸਾਹਿਬ ਦੇ ਵਿੱਚ ਪਹੁੰਚਣ ਲਈ ਬਾਕੀ ਰਹਿ ਗਈ, ਉੱਥੇ 12 ਕੋਹ ਦੇ ਡੇਰਾ ਲਾ ਕੇ ਰਾਮ ਰਾਏ ਨੇ ਕਿਹਾ ਵੀ ਇੱਥੇ ਹੀ ਅੱਜ ਆਪਣਾ ਟਿਕਾ ਕਰ ਲਓ, ਅਤੇ ਫਿਰ ਆਪਣੇ ਚਿੱਤ ਵਿੱਚ ਗੁਰੂ ਸਾਹਿਬ ਦਾ ਬਚਨ ਚੇਤੇ ਕੀਤਾ ਜੋ ਗੁਰੂ ਹਰਿ ਸਾਹਿਬ ਨੇ ਆਖਿਆ ਸੀ, ਮਹਾਰਾਜ ਨੇ ਕਿਹਾ ਸੀ ਨਾ ਰਾਮ ਰਾਏ ਨੂੰ, ਕਹਿ ਦਿਓ ਵੀ ਆਪਣਾ ਮੂੰਹ ਨਾ ਵਿਖਾਵੇ ਇੱਥੇ ਆ ਕੇ, ਸਾਡੇ ਮੱਥੇ ਨਾ ਲੱਗੇ। ਇਹ ਬਚਨ ਗੁਰੂ ਹਰਿ ਸਾਹਿਬ ਦਾ ਰਾਮ ਰਾਏ ਨੂੰ ਯਾਦ ਆਇਆ, ਇਸ ਕਰਕੇ 12 ਕੋਹ ਤੇ ਉਰੇ ਕੀਰਤਪੁਰ ਤੋਂ ਡੇਰਾ ਕਰ ਲਿਆ, ਤੇ ਸਤਿਗੁਰਾਂ ਦਾ ਡਰ ਭੈ ਅਦਬ ਰੱਖਦਿਆਂ ਹੋਇਆ, ਮਹਾਰਾਜ ਦੇ ਬਚਨਾਂ ਨੂੰ ਮੰਨਦਿਆਂ ਅੱਗੇ ਨਾ ਗਿਆ, ਤੇ ਸਾਧ ਸੰਗਤ ਆਪਣੇ ਹਿਰਦੇ ਦੇ ਵਿੱਚ ਕਈ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਵਿਚਾਰਾਂ ਕਰਦਾ ਵੀ ਕੀ ਕਰਨਾ ਚਾਹੀਦਾ, ਰਿਹਾ ਵੀ ਨਹੀਂ ਬਣਦਾ, ਜੇ ਜਾਣੇ ਆ ਤਾਂ ਵੀ ਸਤਿਗੁਰੂ ਦੇ ਬਚਨ ਦੀ ਹੁਕਮ ਦੀ ਅਦੂਲੀ ਹੁੰਦੀ ਹੈ, ਬਹੁਤੀਆਂ ਵਿਚਾਰਾਂ ਕਰ ਕਰਾ ਕੇ ਫਿਰ ਇੱਕ ਪੱਤਰਿਕਾ ਲਿਖੀ ਰਾਮ ਰਾਏ ਨੇ ਗੁਰੂ ਹਰਿ ਸਾਹਿਬ ਜੀ ਨੂੰ ਬੇਨਤੀ ਰੂਪ ਵਿੱਚ ਚਿੱਠੀ ਲਿਖਣਾ ਕੀਤੀ ਹੈ, ਉਹਦੇ ਵਿੱਚ ਬੇਨਤੀ ਦੇ ਬਹੁਤੇ ਬਚਨ ਕਹੇ ਨੇ, ਦੇ ਨਾਲ ਕਿਹਾ ਹੇ ਗੁਰੂ ਹਰਿ ਸਾਹਿਬ ਸਤਿਗੁਰੂ ਜੀ ਆਪ ਜੀ ਦੀ ਜਿਵੇਂ ਵੀ ਆਗਿਆ ਹੋਵੇ, ਸਾਰਿਆਂ ਕੋਲੋਂ ਉਹ ਤੁਹਾਡੀ ਆਗਿਆ ਅਨੁਸਾਰ ਹੀ ਕੀਤਾ ਜਾ ਸਕਦਾ, ਭਾਵ ਜੋ ਤੁਸੀਂ ਹੁਕਮ ਕਰੋ ਉਹੀ ਸਭ ਕੋਈ ਕਰਦੇ ਹਨ, ਤੇ ਕਰਨਾ ਬਣਦਾ ਹੈ ਸਾਰੇ ਸਿੱਖਾਂ ਵਾਸਤੇ।
जिन मर्जी मैं निकट ना आयो। महाराज तुहाड़ी मर्जी तो बगैर मैं तुहाड़े कोल कीरतपुर साहब नहीं आया। दर्शन कोई रा ललचायो, तुहाड़े दर्शन करन दे लई मेरा दिल बड़ा ललचा रहा है। मन विच तां इह है भी उड के ही पहुँच जावा जिवें किवें, पर तुहाड़ा हुण हुक्म तुहाड़ी आग्या है इधर आना नहीं है, जिस करके तुहाड़े हुक्म नूं कौन मोड़ सकदा। मेरा चित तां महाराज तुहाड़े दर्शन करने चाहुंदा है, पर उहदे विच तुहाड़ी आग्या चाहीदी, तुहाड़ी मर्जी चाहीदी है। जिवें आए सब तैसे करो, तुहाड़ी आग्या तों बगैर महाराज भावें मन जिन्ना मर्जी दर्शन करने चाहुंदा, मैं किवें दर्शन करां कीरतपुर साहिब आ के। अपनो दोष आप ही भरो। हां महाराज, इच किसे दा भी की कसूर है, मेरा अपना दोष है ते उहदा फल मैं आप ही भुगत रहा। अपने गुनाहां दा जो पापां दा भार है, जो फल है डंड है, मैं आप ही भरांगा, ते इसे करके तुहाड़े तो विछड़ के दुखी हो रहा हाँ। इत्यादिक लिख पत्र पठाई, इत्यादिक बेनती दे वचन चिट्ठी च पत्रका दे विच लिख करके चिट्ठी बाबा राम राय जी ने 12 कोह दी दूरी ते जिथे डेरा कीता है, उत्थों राम राय जी ने ओ चिट्ठी जो है साध संगत गुरु हर साहिब जी दे कोल भेजना कीती है, रोपड़ दे नेड़े इत्थे पड़ा कीता सी। श्री सतगुर अगे टिक पहुंचाई, देख सेवक गया है चिट्ठी लै करके, उन्हें जाके गुरु हर साहिब जी नूं पत्रका दित्ती है। देखत श्री आवाए सुजाना, धन गुरु हर साहिब महाराज जो सुजाना सो भली प्रकार सब दे दिल दियां जानण वाले हन। ਜਦੋਂ ਚਿੱਠੀ ਆਈ ਵੇਖੀ ਸਤਿਗੁਰਾਂ ਨੇ, ਸਤਿਗੁਰ ਸਰਬ ਵਰਤਾਂਤ ਪਛਾਣਿਆ, ਚਿੱਠੀ ਪੜ੍ਹ ਕੇ ਆਪਣੇ ਪੁੱਤਰ ਰਾਮ ਰਾਏ ਦਾ ਸਾਰਾ ਵਰਤਾਂਤ ਜਾਣ ਲਿਆ ਵੀ ਸਾਨੂੰ ਮਿਲਣਾ ਚਾਹੁੰਦਾ ਹੈ ਹੁਣ। ਕਹਿਓ ਤਾਂ ਇਹ ਜੋ ਪੱਤਰੀ ਲਿਆਇਓ, ਕਹਿਓ ਤਾਂ ਇਹ ਜੋ ਪੱਤਰੀ ਲਿਆਇਓ, ਜਿਹੜਾ ਪੱਤਰਕਾ ਚਿੱਠੀ ਲੈ ਕੇ ਸਿੱਖ ਆਇਆ ਸੀ, ਪੜ੍ਹਨ ਤੋਂ ਬਾਅਦ ਗੁਰੂ ਹਰ ਸਾਹਿਬ ਜੀ ਉਹਨੂੰ ਕਹਿੰਦੇ ਨੇ, ਚਿੱਤ ਲਲਚਾਇਓ। ਮਹਾਰਾਜ ਕਹਿੰਦੇ ਵੀ ਹੁਣ ਰਾਮ ਰਾਏ ਦਾ ਸਾਨੂੰ ਮਿਲਣੀ ਚਿੱਤ ਕਿਵੇਂ ਲਲਚਾ ਗਿਆ, ਹੁਣ ਕਿਉਂ ਚਾਹੁੰਦਾ ਹੈ ਸਾਨੂੰ ਮਿਲਣਾ ਇੱਥੇ ਆ ਕੇ। ਪਹਿਲਾਂ ਤਾਂ ਜੋ ਅਸੀਂ ਹੁਕਮ ਕਿਹਾ ਸੀ ਉਹ ਹੁਕਮ ਅਦੁੱਲੀ ਕਰਕੇ ਅਪਰਾਧ ਕੀਤਾ, ਗੁਨਾਹ ਕੀਤਾ ਹੈ ਬਹੁਤ ਵੱਡਾ, ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਬਾਣੀ ਦੀ ਤੁਕ ਉਲਟਾ ਕਰਕੇ। ਹੁਣ ਕਿੱਡਾ ਸਾਧੂ ਬਣਨਾ ਚਾਹੁੰਦਾ ਹੈ ਵੀ ਮਹਾਰਾਜ ਤੁਹਾਡੀ ਆਗਿਆ ਤੋਂ ਬਿਨਾਂ ਮੈਂ ਤੁਹਾਨੂੰ ਮਿਲਣ ਨਹੀਂ ਆ ਸਕਦਾ। ਗੁਰੂ ਹਰ ਸਾਹਿਬ ਕਹਿੰਦੇ ਵੀ ਪਹਿਲਾਂ ਤਾਂ ਸਾਡੀ ਆਗਿਆ ਉਲਟਾ ਕੇ ਅਤੇ ਰਾਮ ਰਾਏ ਨੇ ਖੁਸ਼ਾਮਦ ਕੀਤੀ ਔਰੰਗਜ਼ੇਬ ਦੀ ਅਤੇ ਗੁਰਬਾਣੀ ਦਾ ਸ਼ਬਦ ਉਲਟਾ ਦਿੱਤਾ, ਮੁਸਲਮਾਨ ਦੇ ਥਾਂ ਦੇ ਬੇਈਮਾਨ ਉਚਾਰਨ ਕਰ ਦਿੱਤਾ, ਅਤੇ ਹੁਣ ਕਿੱਡਾ ਕਹਿੰਦੇ ਸਾਧ ਬਣਿਆ ਚਾਹੁੰਦਾ ਵੀ ਜਿੱਡਾ ਮੈਂ ਬੜਾ ਭਲਾ ਮਾਨਸ ਹਾਂ। ਸਮਝਾਇਓ, ਸਿੱਖ ਜੋ ਚਿੱਠੀ ਲੈ ਕੇ ਆਇਆ ਗੁਰੂ ਹਰ ਸਾਹਿਬ ਕਹਿੰਦੇ ਗੁਰਸਿੱਖਾਂ ਜਦੋਂ ਇਹਨੂੰ ਕੀਰਤਪੁਰੋਂ ਭੇਜਿਆ ਨਾ, ਅਸੀਂ ਬੜਾ ਸਮਝਾ ਕੇ ਭੇਜਿਆ ਹੈ, ਸਿੱਖਿਆ ਨਹੀਂ ਨੈਕ ਮਨ ਲਿਆਇਓ, ਪਰ ਸਾਡੀ ਚੰਗੀ ਜਿਹੜੀ ਸਿੱਖਿਆ ਸੀ ਇਹ ਥੋੜ੍ਹੀ ਜਿੰਨੀ ਵੀ ਆਪਣੇ ਮਨ 'ਚ ਲੈ ਕੇ ਨਹੀਂ ਆਇਆ, ਜੋ ਜੋ ਇਹਨੂੰ ਸਮਝਾਇਆ ਇਹਦੇ ਮਨ 'ਚ ਮੰਨਣ 'ਚ ਹੀ ਨਹੀਂ ਆਈ ਰਾਮ ਰਾਏ ਦੇ। ਵਾਰ ਵਾਰ ਕਰਿਆ, ਇੱਕ ਤਾਂ ਇਹਨੇ ਇਹ ਗਲਤੀ ਕੀਤੀ ਵੀ ਵਾਰ ਵਾਰ ਬਿਨਾਂ ਬਹੁਤੀ ਲੋੜ ਤੋਂ ਕਰਾਮਾਤਾਂ ਵਿਖਾਉਂਦਾ ਰਿਹਾ, ਸ਼ਕਤੀ ਇਹਨੂੰ ਜ਼ਰੂਰ ਦਿੱਤੀ ਸੀ ਵੀ ਜਦੋਂ ਵੱਡਾ ਕਾਰ ਜੜ ਕੇ ਫਿਰ ਕਰਾਮਾਤ ਵਿਖਾ ਲਈ, ਪਰ ਇਹਨਾਂ ਬਿਨਾਂ ਗੱਲ ਤੋਂ ਛੋਟੀਆਂ ਛੋਟੀਆਂ ਗੱਲਾਂ 'ਚ ਕਰਾਮਾਤਾਂ ਵਿਖਾਉਂਦਾ ਰਿਹਾ, ਕਦੀ ਔਰੰਗਜ਼ੇਬ ਨੂੰ ਕੋਈ ਫਲ ਖਵਾ ਤਾ, ਕੋਈ ਸਵਰਗਾਂ 'ਚੋਂ ਲਿਆ ਤਾ, ਕੋਈ ਮੱਕੇ ਤੋਂ ਮੰਗਾ ਤਾ, ਕਦੀ ਬੇੜੀ ਤੋਂ ਬਿਨਾਂ ਨਦੀ ਤੋਰਤਾ, ਕਹਿੰਦੇ ਇਹ ਕੰਮਾਂ ਵਾਸਤੇ ਥੋੜ੍ਹਾ ਸ਼ਕਤੀਆਂ ਦੇ ਕੇ ਭੇਜਿਆ ਸੀ ਇਸ ਤਾਈਂ। ਜਿੱਥੇ ਕਿੱਥੇ ਵੀ ਕਹਿੰਦੇ ਵੀ ਬਸ ਇਹਨੇ ਕਰਾਮਾਤ ਦੀ ਵਿਖਾਈ ਹੈ, ਆਪਣੀਆਂ ਸ਼ਕਤੀਆਂ ਦੀਆਂ ਵਿਖਾਉਂਦਾ ਬਿਨਾਂ ਪ੍ਰਯੋਜਨ ਤੋਂ। ਪ੍ਰਯੋਜਨ ਹੁੰਦਾ ਹੈ ਵੀ ਕੋਈ ਮਨੋਰਥ ਹੋਣਾ, ਕੋਈ ਕਾਰਨ ਹੋਣਾ ਵੀ ਜਿਹਦੇ ਵਾਸਤੇ ਕੋਈ ਸ਼ਕਤੀ ਕੋਈ ਤਾਕਤ ਵਿਖਾਉਣੀ ਪਵੇ। ਗੁਰੂ ਹਰ ਸਾਹਿਬ ਕਹਿੰਦੇ ਚਿੱਠੀ ਲਿਆਉਣ ਵਾਲੇ ਸਿੱਖ ਨੂੰ ਵੀ ਰਾਮ ਰਾਏ ਨੇ ਪਹਿਲਾਂ ਬਿਨਾਂ ਪ੍ਰਯੋਜਨ ਤੋਂ ਜਿੱਥੇ ਕਿੱਥੇ ਬਸ ਸ਼ਕਤੀਆਂ ਵਿਖਾਈਆਂ। ਤੁਰਕੇਸ਼ਰ ਸੂਤਰ ਤੇ ਤੁਰਕੇਸ਼ਰ ਔਰੰਗਜ਼ੇਬ ਦੇ ਨਾਲ ਆਪਣਾ ਸੂਤ ਰੱਖਣ ਦੇ ਲਈ ਆਪਣੀ ਸਰਕਾਰੀ ਸਾਂਝ ਬਣਾਈ ਰੱਖਣ ਵਾਸਤੇ
ਦੀਨ ਫਰੇਬੇ ਆ ਫਰੇਬ ਕਰਕੇ ਮੁਲਾਜੇਦਾਰੀ ਕਰਦਾ ਰਿਹਾ ਮੁਲਾਜੇਦਾਰੀ ਖੁਸ਼ਾਮਦ ਕਰਦਾ ਰਿਹਾ ਔਰੰਗਜ਼ੇਬ ਦੀ ਜੋ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ 14 ਲੋਕਾਂ ਦੇ ਮਾਲਕ ਹਨ ਉਹਨਾਂ ਦਾ ਜਿਹੜਾ ਆਸ਼ਾ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਸਲੋਕ ਦੇ ਵਿੱਚ ਸੀ ਵੀ ਮਿੱਟੀ ਮੁਸਲਮਾਨ ਕੀ ਪੇੜਾ ਪਈ ਘੁੰਮਿਆਰ ਘੜ ਭਾਂਡੇ ਇੱਟਾਂ ਕੀ ਆ ਜਲਦੀ ਕਰੇ ਪੁਕਾਰ ਜਲ ਜਲ ਰੋਵੈ ਬੱਪੜੀ ਝੜ ਝੜ ਪਵੇ ਅੰਗਿਆਰ ਇਹ ਜਿਹੜਾ ਮਹਾਰਾਜ ਦਾ ਆਸ਼ਾ ਸੀ ਉਹ ਸਤਿਗੁਰਾਂ ਦਾ ਆਸ਼ਾ ਮਹਾਰਾਜ ਸਾਹਿਬ ਦਾ ਉਪਦੇਸ਼ ਤਾਂ ਲੁਕਾਸ਼ ਪਾ ਦਿੱਤਾ ਰਾਮ ਰਾਏ ਨੇ ਫਰੇਬ ਕਰਕੇ ਔਰੰਗਜ਼ੇਬ ਦੀ ਖੁਸ਼ਾਮਦ ਕਰਦਿਆਂ ਹੋਇਆ ਅਤੇ ਅਣਤ ਸੁਣਾਇਓ ਹੋਰ ਹੀ ਕਹਿੰਦੇ ਵੀ ਉਹਦਾ ਸਿਧਾਂਤ ਕਹਿ ਸੁਣਾਇਆ ਗੁਰੂ ਸਾਹਿਬ ਨੇ ਮੁਸਲਮਾਨ ਸ਼ਬਦ ਲਿਖਿਆ ਸੀ ਸਿੱਧਾ ਉਹਨੇ ਬੇਈਮਾਨ ਬੇਧਰਮ ਅਰਥ ਕਰਕੇ ਸੁਣਾ ਦਿੱਤਾ ਕੁਝ ਹੋਰ ਹੀ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਸਨ ਅਤੇ ਇਹਨੇ ਕੁਝ ਹੋਰ ਹੀ ਬਣਾ ਕਰਕੇ ਸਲੋਕ ਦਾ ਅਰਥ ਸੁਣਾ ਦਿੱਤਾ ਗੁਰੂ ਹਰਿ ਸਾਹਿਬ ਕਹਿੰਦੇ ਵੀ ਇਹਨੇ ਕਿਉਂ ਇੰਨਾ ਔਰੰਗਜ਼ੇਬ ਦਾ ਕੀ ਡਰ ਸੀ ਇਹਨੂੰ ਕੀ ਉਹਨਾਂ ਦੇ ਕੋਲੋਂ ਇਹ ਡਰ ਗਿਆ ਵੀ ਡਰ ਦੇ ਮਾਰੇ ਨੇ ਸੱਚ ਦਾ ਬਚਨ ਨਾ ਕਿਹਾ ਜਿਸ ਔਰੰਗਜ਼ੇਬ ਨੂੰ ਡਰਦੇ ਹੋਏ ਤੇ ਵਡੇਰਾ ਜਿਸ ਕੋ ਮਾਨਿਓ ਜਾਨ ਵਡੇਰਾ ਵੀ ਵੱਡਾ ਜਾਣ ਕਰਕੇ ਵੀ ਪਤਾ ਨਹੀਂ ਔਰੰਗਜ਼ੇਬ ਕੱਡਾ ਕੁ ਵੱਡਾ ਵੀ ਉਹਨੂੰ ਰੱਬ ਹੀ ਮੰਨ ਬੈਠਾ ਹੈ ਵੀ ਉਹ ਤੋਂ ਡਰ ਗਿਆ ਤੇ ਉਹਨੂੰ ਵੱਡਾ ਜਾਣ ਕਰਕੇ ਉਹਦੀ ਖੁਸ਼ਾਮਦ ਕਰ ਦਿੱਤੀ ਅਰਥ ਉਲਟਾ ਦਿੱਤਾ ਅਸੀਂ ਕਹਿ ਦੇ ਭੇਜਿਆ ਸੀ ਇੱਥੋਂ ਵੀ ਅਸੀਂ ਤੇਰੇ ਹਰ ਸਮੇਂ ਰਾਮ ਰਾਏ ਸਹਾਇਕ ਹੋਵਾਂਗੇ ਡਰੀ ਨਾ ਖੁਸ਼ਾਮਦ ਨਾ ਕਰੀ ਬਾਦਸ਼ਾਹ ਕੀ ਕਰ ਸਕਦਾ ਸੀ ਸੱਚਾ ਵਚਨ ਉਹਦੇ ਮੂੰਹ ਤੇ ਜੇ ਰਾਮ ਰਾਏ ਕਹਿ ਦਿੰਦਾ ਤਾਂ ਗੁਰੂ ਹਰਿ ਸਾਹਿਬ ਕਹਿੰਦੇ ਵੀ ਜੇ ਔਰੰਗਜ਼ੇਬ ਕੁਝ ਉਹਨਾਂ ਨਾਲ ਵੱਧ ਘੱਟ ਕਰਨੀ ਵੀ ਚਾਹੁੰਦਾ ਸੀ ਸਹਾਇਕ ਸਾਂ ਹੱਥ ਨਹੀਂ ਸੀ ਲਾ ਸਕਦਾ ਰਾਮ ਰਾਏ ਨੂੰ ਜੋ ਅਸੀਂ ਚਾਹੁੰਦੇ ਜਾਂ ਜੋ ਰਾਮ ਰਾਏ ਜਿੰਨੀਆਂ ਇਹਨੂੰ ਸ਼ਕਤੀਆਂ ਦੇ ਕੇ ਭੇਜਿਆ ਜੋ ਚਾਹੁੰਦਾ ਉਸੇ ਵੇਲੇ ਉਹੀ ਕਰ ਸਕਦਾ ਸੀ ਦੇਰ ਨਹੀਂ ਸੀ ਲੱਗਣੀ ਮਾਟੀ ਤੁਰਕਣਗੀ ਜਬ ਜਲੇ ਜਿਵੇਂ ਮੁਸਲਮਾਨਾਂ ਦੀਆਂ ਕਬਰਾਂ ਦੀ ਮਿੱਟੀ ਸੜਦੀ ਬਲਦੀ ਹੈ ਉਹ ਸਾਰਾ ਕੁਝ ਮਹਾਰਾਜ ਕਹਿੰਦੇ ਕਰਕੇ ਵਿਖਾ ਸਕਦਾ ਸੀ ਜਿਵੇਂ ਪੰਜਾਬਿਆਂ ਦੇ ਜਾਂ ਆਵਿਆਂ ਦੇ ਜਿੱਥੇ ਇੱਟਾਂ ਬਣਦੀਆਂ ਨੇ ਜਿੱਥੇ ਭਾਂਡੇ ਬਣਦੇ ਨੇ ਪੰਜਾਬਾ ਜਾਂ ਆਵਾ ਅੱਜ ਦੀ ਬੋਲੀ 'ਚ ਕਹਿ ਲਓ ਵੀ ਭੱਠੇ ਅਤੇ ਜਾਂ ਜਿੱਥੇ ਘੁਮਾਰ ਭਾਂਡੇ ਘੜਦਾ ਹੈ ਪੰਜਾਬੇ ਇਹਨਾਂ ਥਾਵਾਂ 'ਤੇ ਜਿਵੇਂ ਮੁਸਲਮਾਨ ਦੀ ਕਬਰਾਂ ਦੀ ਲਿਆਂਦੀ ਹੋਈ ਮਿੱਟੀ ਜਦੋਂ ਭਾਂਡੇ ਜਾਂ ਇੱਟਾਂ ਪੱਕਦੀਆਂ ਹਨ ਤਾਂ ਜਿਵੇਂ ਉਹ ਸੜਦੀ ਬਲਦੀ ਹੈ ਆਪਣੀ ਸ਼ਕਤੀ ਕਰਾਮਾਤ ਦੇ ਬਲ ਦੇ ਨਾਲ ਰਾਮ ਰਾਏ ਔਰੰਗਜ਼ੇਬ ਦੇ ਸਾਹਮਣੇ ਸਾਰਾ ਕੁਝ ਕਰਕੇ ਵਿਖਾ ਸਕਦਾ ਸੀ ਮਾਟੀ ਜਲਦੀ ਕਿਉਂ ਨਾ ਦਿਖਾਈ ਨਿੱਗੀਆਂ ਨਿੱਗੀਆਂ ਗੱਲਾਂ ਦੇ ਗੁਰੂ ਹਰਿ ਸਾਹਿਬ ਕਹਿੰਦੇ ਰਾਮ ਰਾਏ ਨੇ ਸ਼ਕਤੀਆਂ ਵਿਖਾਈਆਂ ਦਿੱਲੀ ਦੇ ਅੰਦਰ ਅਤੇ ਪਰ ਜਿੱਥੇ ਸ਼ਕਤੀ ਦੀ ਕਰਾਮਾਤ ਦੀ ਲੋੜ ਸੀ ਉਹਨਾਂ ਦੀ ਸੰਤੁਸ਼ਟੀ ਕਰਨ ਵਾਸਤੇ ਜਿੱਥੇ ਮੁਸਲਮਾਨ ਦੀ ਕਬਰਾਂ ਦੀ ਮਿੱਟੀ ਭੱਠਿਆਂ ਦੇ ਵਿੱਚ ਜਾਂ ਆਪ ਪੰਜਾਬੀਆਂ ਵਿੱਚ ਸੜਦੀ ਵਿਖਾਉਣੀ ਸੀ ਉੱਥੇ ਕਰਾਮਾਤ ਨਹੀਂ ਵਿਖਾਈ ਉੱਥੇ ਵਿਖਾਉਂਦਾ ਹਾਂ ਔਰੰਗਜ਼ੇਬ ਨੂੰ ਵੀ ਬਾਦਸ਼ਾਹ ਤਰਕ ਕਰਨ ਦੀ ਲੋੜ ਨਹੀਂ ਗੁਰੂ ਨਾਨਕ ਸਾਹਿਬ ਦੀ ਬਾਣੀ 'ਤੇ ਆਹ ਵੇਖ ਮੁਸਲਮਾਨਾਂ ਦੀਆਂ ਕਬਰਾਂ ਦੀ ਮਿੱਟੀ ਆਹ ਭੱਠੇ ਦੀਆਂ ਇੱਟਾਂ 'ਚ ਸੜ ਰਹੀ ਹੈ ਆ ਘੁਮਾਰ ਦੇ ਭਾਂਡਿਆਂ 'ਚ ਸੜ ਰਹੀ ਹੈ ਵਿਖਾਉਂਦਾ ਫੇਰ ਨਾਲੇ ਵਾਸਤ ਵਸਲੀਅਤ ਹੈ ਪ੍ਰਗਟੀ ਗੱਲ ਹੈ ਵੀ ਕਬਰਾਂ ਦੀ ਮਿੱਟੀ ਜਿਹੜੀ ਬੜੀ ਚੀਕਨੀ ਮੰਨ ਕੇ ਅਤੇ ਘੁਮਾਰ ਉਹਦੇ ਭਾਂਡੇ ਘੜਨ ਵਿੱਚ ਬਹੁਤਾ ਆਪਣਾ ਚਿੱਤ ਲਾਉਂਦਾ ਹੈ ਤਰਾਸ ਨਾ ਤਨਕ ਤਨਕ ਜਿੰਨਾ ਵੀ ਰਾਮ ਰਾਏ ਨੂੰ ਡਰ ਨਹੀਂ ਸੀ ਮੰਨਣਾ ਚਾਹੀਦਾ ਜੇ ਤੁਰਕ ਜਿੱਦ ਵੀ ਕਰਦੇ ਬਹਿਸ ਵੀ ਕਰਦੇ ਝਗੜਾ ਵੀ ਕਰਦੇ ਤਾਂ ਇਹ ਡਰਦਾ ਨਾ ਇਹਦੇ ਅਸੀਂ ਸਹਾਇਕ ਸਾਂ ਇਸ ਕਰਕੇ ਜਾ ਉਹਨੂੰ ਰਾਮ ਰਾਏ ਨੂੰ ਕਹਿ ਦੇ ਆਪਣੇ ਨੂੰ ਵੀ ਤੂੰ ਜਿੱਥੇ ਕਰਾਮਾਤ ਵਿਖਾਉਣੀ ਸੀ ਉੱਥੇ ਵਿਖਾ ਨਹੀਂ ਸਕਿਆ ਇਸ ਕਰਕੇ ਆਪਣੇ ਦਰਸ਼ਨ ਨਾ ਵਿਖਾਵੀ ਸਾਨੂੰ ਸਾਡੇ ਇੱਥੇ ਮੱਥੇ ਨਾ ਲੱਗੇ ਕੀਰਤਪੁਰ ਆ ਕੇ ਰਾਮ ਰਾਏ ਨੂੰ ਕਹਿ ਦੇ ਮੂੰਹ ਨਾ ਵਿਖਾਈ ਇੱਥੇ ਤੂੰ
ਜਿਤ ਦਿਸੈ ਮੁਖ ਤੇ ਤਈ ਚਲ ਜਾਵ। ਤੇ ਇਹ ਹੁਕਮ ਕਰਤਾ ਗੁਰੂ ਹਰਿ ਸਾਹਿਬ ਜੀ ਨੇ ਵੀ ਉਹਨੂੰ ਕਹਿ ਵੀ ਜਿਹੜੇ ਪਾਸੇ ਤੇਰਾ ਮੂੰਹ ਹੈ ਉਧਰ ਚਲੇ ਜਾ, ਪਰ ਕੀਰਤਪੁਰ ਨਾ ਆਵੇ। ਸਤਿਗੁਰ ਕੀ ਰਸੈ ਜੋਤ ਸੁਨ ਬਾਣੀ। ਇਸ ਤਰ੍ਹਾਂ ਉਹ ਸਿੱਖ ਜੋ ਚਿੱਠੀ ਲੈ ਕੇ ਆਇਆ ਗੁਰੂ ਹਰਿ ਸਾਹਿਬ ਜੀ ਦੇ ਇਹ ਗੁੱਸੇ ਦੇ ਸਹਿਤ ਬਚਨ ਸੁਣ ਕੇ, ਜੋ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੇ ਹੁਕਮਾਂ ਦੀ ਅਦੂਲੀ ਕਰਨੇ ਕਰਕੇ, ਜੋ ਗੁਰਬਾਣੀ ਦਾ ਅਦਬ ਨਾ ਰੱਖਣ ਕਰਕੇ ਰਾਮ ਰਾਏ ਦੇ ਨਾਰਾਜ਼ਗੀ ਆ ਸਤਵੇਂ ਪਾਤਸ਼ਾਹ ਦੀ, ਉਹ ਨਾਰਾਜ਼ਗੀ ਦੇ ਬਚਨ ਜਦੋਂ ਸਿੱਖ ਨੇ ਸੁਣੇ, ਉਸ ਸਿੱਖ ਜਿਸ ਪੱਤਰੀ ਆਨੀ, ਹਾਂ ਜਿਹਨੇ ਚਿੱਠੀ ਲਿਆਂਦੀ ਸੀ, ਉਹ ਮਹਾਰਾਜ ਨੂੰ ਮੱਥਾ ਟੇਕ ਕੇ ਵਾਪਸ ਹਟਿਆ, ਰਾਮ ਰਾਏ ਵਾਲੇ ਪਾਸੇ ਨੂੰ ਚੱਲ ਪਿਆ। ਤੇ ਬੜੀ ਛੇਤੀ ਦੇ ਨਾਲ ਮੰਜ਼ਿਲ ਤੈਅ ਕਰਦਾ ਹੋਇਆ ਰਾਮ ਰਾਏ ਜੀ ਦੇ ਕੋਲ ਪਹੁੰਚ ਗਿਆ। ਜੈ ਸ੍ਰੀ ਰਾਮ ਰਾਏ ਉਤਰਾਏ। ਜਿਸ ਥਾਂ ਦੇ ਰਾਮ ਰਾਏ ਨੇ ਰੋਪੜ ਦੇ ਨੇੜੇ ਡੇਰਾ ਕੀਤਾ ਹੋਇਆ ਸੀ, ਉੱਥੇ ਆ ਗਿਆ ਇਹ ਸਿੱਖ। ਅਰੇ ਉਤੇ ਤਾਂ ਸਹਿਜ ਸੁਭਾਈ, ਸਹਿਜ ਸੁਭਾਈ ਰਾਮ ਰਾਏ ਉੱਥੇ ਖਲੋਤਾ ਹੋਇਆ ਸੀ। ਚਿੱਤ ਦੇ ਵਿੱਚ ਬਹੁਤ ਹੀ ਚਿੰਤਾ ਹੈ ਵੀ ਪਤਾ ਨਹੀਂ ਹੈ ਵੀ ਗੁਰੂ ਮਹਾਰਾਜ ਜੀ ਕੀ ਉੱਤਰ ਦੇਣ, ਕੀ ਸਤਿਗੁਰਾਂ ਦਾ ਹੁਕਮ ਹੋਵੇ। ਸ੍ਰੀ ਸਤਿਗੁਰ ਸਰਬੱਗ ਸਰਬੱਗ ਗੁਣ ਖਾਨ, ਕਿਉਂਕਿ ਗੁਰੂ ਹਰਿ ਸਾਹਿਬ ਜੀ ਸਰਬੱਗ ਨੇ, ਸਮਰੱਥ ਹਨ ਤੇ ਸਭ ਗੁਣਾਂ ਦੀ ਖਾਣ ਹਨ। ਪਿਤਾ ਧੀਰ ਕਿਆ ਕਰੇ ਬਖਾਨੀ, ਪਿਤਾ ਧੀਰ ਕਿਆ ਕਰੇ ਬਖਾਨੀ, ਧੀਰ ਧਾਰੀ ਸਤਿਗੁਰੂ ਪਤਾ ਨਹੀਂ ਕੀ ਕਹਿਣ। ਉਦਾਂ ਤਾਂ ਬਹੁਤਿਆਂ ਇਹਦੇ ਦਿਲ ਦੀ ਗੱਲ ਹੀ ਰਾਮ ਰਾਏ ਬੁੱਝ ਲੈਂਦਾ ਸੀ, ਪਰ ਗੁਰੂ ਸਾਹਿਬ ਜੀ ਦੇ ਬਾਰੇ ਨਹੀਂ ਨਾ ਸਮਝ ਸਕਦਾ। ਉਹਦਾ ਗਾੜੀ ਸਮੁੰਦਰ ਹੈ, ਜਿਹੜੇ ਨਹਿਰਾਂ 'ਚ ਤਰਨਾ ਜਾਣਦੇ ਆ ਸਮੁੰਦਰ 'ਚ ਤਰਨਾ ਔਖਾ ਨਾ। ਗੁਰੂ ਹਰਿ ਸਾਹਿਬ ਦੇ ਮਨ ਵਿੱਚ ਕੀ ਵਿਚਾਰ ਹੈ ਉਹ ਰਾਮ ਰਾਏ ਨਹੀਂ ਸੀ ਜਾਣ ਸਕਦਾ, ਅਤੇ ਰਾਮ ਰਾਏ ਇਸ ਕਰਕੇ ਚਿੰਤਾ ਜਾ ਵੀ ਪਤਾ ਨਹੀਂ ਗੁਰੂ ਹਰਿ ਸਾਹਿਬ ਕੀ ਕਹਿਣ। ਸਤਿਗੁਰੂ ਧੀਰਜ ਧਾਰੀ ਨੇ, ਬੜੇ ਗੁਣਵਾਨ ਹਨ, ਅਤੇ ਪਾਤਸ਼ਾਹ ਦੇ ਜਿਹੜੇ ਬਚਨ ਨੇ ਉਹ ਕਿਸੇ ਪ੍ਰਕਾਰ ਦੇ ਨਾਲ ਵੀ ਪ੍ਰਗਟ ਨਹੀਂ ਹੋ ਸਕਦੇ। ਇਸ ਤਰ੍ਹਾਂ ਸੋਚ ਰਿਹਾ ਸੀ ਰਾਮ ਰਾਏ ਖਲੋਤਾ ਹੋਇਆ, ਪਤਾ ਨਹੀਂ ਹੈ ਵੀ ਮੇਰਾ ਕੀਤਾ ਹੋਇਆ ਅਪਰਾਧ ਮਹਾਰਾਜ ਬਖਸ਼ ਦੇਣਗੇ ਜਾਂ ਮੇਰੀ ਕੀਤੀ ਹੋਈ ਇਹ ਅਵਗਿਆ ਕਦੀ ਵੀ ਬਖਸ਼ੀ ਨਹੀਂ ਜਾਵੇਗੀ ਹੁਣ। ਲੱਖ ਨਾ ਸਕਿਓ ਮੈਂ ਮਹਾਰਾਜ ਦੇ ਹਿਰਦੇ ਦੀ ਦਿਲ ਦੀ ਗੱਲ ਵੀ ਮੈਂ ਜਾਣ ਨਹੀਂ ਸਕਦਾ, ਕਿਉਂਕਿ ਸਤਿਗੁਰਾਂ ਦਾ ਹਿਰਦਾ ਬੜਾ ਅਗਾਧ ਹੈ, ਡੂੰਘੇ ਸਮੁੰਦਰਾਂ ਤੋਂ ਵੀ ਡੂੰਘਾ ਹੈ ਪਾਤਸ਼ਾਹ ਦਾ ਅੰਦਰ। ਇਹਨੇ ਨੂੰ ਜਿਹੜਾ ਉਹ ਸਿੱਖ ਚਿੱਠੀ ਲੈ ਕੇ ਗਿਆ ਸੀ, ਜਦੋਂ ਰਾਮ ਰਾਏ ਸਹਿਜ ਸੁਭਾਅ ਸੋਚੀ ਪਿਆ ਇਹਦੇ ਕੋਲ ਸੋਚੀ ਪਿਆ ਹੋਇਆ ਸੀ, ਅਤੇ ਜਿੱਥੇ ਖਲੋਤਾ ਹੈ ਉਹ ਚਿੱਠੀ ਲੈ ਕੇ ਗਿਆ ਸਿੱਖ ਵਾਪਸ ਇਹਦੇ ਕੋਲ ਆ ਗਿਆ। ਜਿਵੇਂ ਗੁਰੂ ਹਰਿ ਸਾਹਿਬ ਜੀ ਨੇ ਕਿਹਾ ਸੀ, ਸਾਰਾ ਹੀ ਬਚਨ ਸਾਰਾ ਹੀ ਨਾਰਾਜ਼ਗੀ ਦਾ ਸਤਿਗੁਰਾਂ ਦਾ ਬਚਨ ਬਿਲਾਸ ਰਾਮ ਰਾਏ ਨੂੰ ਦੱਸ ਦਿੱਤਾ। ਅਖੀਰ ਚ ਰਾਮ ਰਾਏ ਨੂੰ ਸਿੱਖ ਕਹਿੰਦਾ ਵੀ ਗੁੱਸੇ ਦਾ ਬਹੁਤ ਨੇ ਤੁਹਾਡੇ ਦੇ ਸਤਿਗੁਰੂ, ਪਰ ਅਖੀਰ ਜੋ ਨਾ ਇਹ ਕਿਹਾ ਵੀ ਉਹਨੂੰ ਕੋ ਜਿੱਧਰ ਨੂੰ ਮੂੰਹ ਹੈ ਉਸੇ ਪਾਸੇ ਚਲਿਆ ਜਾਵੇ, ਸਾਡੇ ਕੋਲ ਨਾ ਹੀ ਆਵੇ ਤੇ ਨਾ ਹੀ ਸਾਨੂੰ ਆ ਕੇ ਆਪਣਾ ਮੂੰਹ ਵਿਖਾਵੇ, ਸਾਡੇ ਨਾਲ ਦਰਸ਼ਨ ਕਰੇ ਨਾ ਆਪਣਾ ਦਰਸ਼ਨ ਸਾਨੂੰ ਵਿਖਾਵੇ। ਜਦੋਂ ਰਾਮ ਰਾਏ ਨੇ ਇਸ ਤਰ੍ਹਾਂ ਆਪਣੇ ਪਿਤਾ ਸਤਿਗੁਰੂ ਹਰਿ ਸਾਹਿਬ ਦਾ ਮਤਾ ਸਤਿਗੁਰਾਂ ਦਾ ਹੁਕਮ ਸੁਣਿਆ, ਉਸ ਵੇਲੇ ਲਾਹੌਰ ਵਾਲੇ ਪਾਸੇ ਨੂੰ ਰਾਮ ਰਾਏ ਦਾ ਮੂੰਹ ਸੀ, ਲਾਹੌਰ ਵਾਲੀ ਦਿਸ਼ਾ ਨੂੰ ਮੁੱਖ ਕਰਕੇ ਖਲੋਤਾ ਹੋਇਆ ਸੀ, ਉਸੇ ਵੇਲੇ ਹੱਥ ਜੋੜ ਕੇ ਤੇ ਧਰਤੀ ਦੇ ਨਮਸਕਾਰ ਕਰਕੇ ਗੁਰੂ ਹਰਿ ਸਾਹਿਬ ਵਾਲੇ ਪਾਸੇ ਕੀਰਤਪੁਰ ਸਾਹਿਬ ਨੂੰ ਮੱਥਾ ਟੇਕਿਆ। ਗੁਰੂ ਹਰਿ ਸਾਹਿਬ ਦਾ ਹੁਕਮ ਉਸੇ ਵੇਲੇ ਪ੍ਰੇਮ ਦੇ ਨਾਲ ਸਿਰ ਮੱਥੇ ਪ੍ਰਵਾਨ ਕਰ ਲਿਆ, ਸਭ ਤਿਆਰੀ ਕਰਵਾਈ ਹੈ, ਜਿਹੜੇ ਸੇਵਾਦਾਰ ਸੇਵਕ ਨਾਲ ਸਨ ਤੇ ਅਸਵਾਰੀ ਚ ਚੜ ਗਿਆ ਹੈ, ਅਸਵਾਰ ਹੋ ਗਿਆ। ਉੱਥੋਂ ਰੋਪੜ ਤੋਂ ਕੀਰਤਪੁਰ ਵੱਲ ਨੂੰ ਨਹੀਂ ਆਇਆ, ਲਾਹੌਰ ਵੱਲ ਨੂੰ ਮੂੰਹ ਸੀ, ਮਹਾਰਾਜ ਦਾ ਬਚਨ ਮੰਨ ਕੇ ਵੀ ਜਿੱਧਰ ਉਹਦਾ ਮੂੰਹ ਹੋਵੇ ਉੱਧਰ ਚਲਿਆ ਜਾਵੇ, ਇੱਧਰ ਨਾ ਆਵੇ।
ਤੇ ਲਾਹੌਰ ਦੇ ਰਸਤੇ ਤੇ ਰਾਮ ਰੋਏ ਤੁਰ ਪਿਆ। ਸੁਣੇ ਸੁਣੇ ਡੇਰਾ ਕਰ ਜਾ ਸਹਿਜੇ ਸਹਿਜੇ ਮੰਜ਼ਲਾਂ ਤੈਅ ਕਰਦਿਆਂ ਹੋਇਆ ਡੇਰੇ ਪੜਾ ਕਰਦਿਆਂ ਹੋਇਆ ਲਾਹੌਰ ਨੂੰ ਜਾ ਰਿਹਾ ਹੈ। ਤੇ ਆਪਣੇ ਵੱਲੋਂ ਕੀਤੀ ਹੋਈ ਖੋਟ ਗੁਰੂ ਸਾਹਿਬ ਜੀ ਦਾ ਉਲਟਾਇਆ ਹੋਇਆ ਬਚਨ ਉਹਨੂੰ ਚੇਤੇ ਕਰ ਕਰਕੇ ਰਾਮ ਰਾਏ ਬੜਾ ਪਛਤਾਉਂਦਾ ਏ ਵੀ ਮੈਂ ਮਹਾਰਾਜ ਦੀ ਅਵਗਿਆ ਕਰਕੇ ਕਿੰਨਾ ਦੁਖੀ ਹੋ ਗਿਆ ਹਾਂ। ਹੁਣ ਇੱਧਰ ਗੁਰੂ ਹਰਿ ਸਾਹਿਬ ਜੀ ਨੂੰ ਇਹ ਸਾਰੀ ਖਬਰ ਆ ਗਈ ਵੀ ਮਹਾਰਾਜ ਇਸ ਵੇਲੇ ਜੋ ਰਾਮ ਰਾਏ ਆ ਲਾਹੌਰ ਵੱਲ ਨੂੰ ਜਾ ਰਿਹਾ ਏ। ਤੁਹਾਡਾ ਹੁਕਮ ਸੀ ਜਿਹਨੂੰ ਮੂੰਹ ਹੋਵੇ ਉੱਧਰ ਚਲਿਆ ਜਾਵੇ ਤੇ ਤੁਹਾਡਾ ਹੁਕਮ ਮੰਨ ਕੇ ਲਾਹੌਰ ਵੱਲ ਰਾਮ ਰਾਏ ਜਾ ਰਿਹਾ ਏ। ਉਸ ਵੇਲੇ ਮਹਾਰਾਜ ਨੂੰ ਜਦੋਂ ਪਤਾ ਲੱਗਾ ਤੇ ਲਾਹੌਰ ਦੀ ਸੰਗਤ ਦੇ ਪ੍ਰਤੀ ਸਤਿਗੁਰਾਂ ਇੱਕ ਹੁਕਮਨਾਮਾ ਲਿਖ ਭੇਜਿਆ। ਸੰਗਤ ਤੈ ਰਹੇ ਮਸਾਲ ਬਹੁਤ ਸੰਗਤ ਹੈ ਨਾ ਲਾਹੌਰ ਦੇ ਵਿੱਚ ਮਹਾਰਾਜ ਸਾਹਿਬ ਜੀ ਨੂੰ ਮੰਨਣ ਵਾਲੀ। ਉਹਨਾਂ ਨੂੰ ਚਿੱਠੀ ਲਿਖ ਕੇ ਹੁਕਮਨਾਮਾ ਲਿਖ ਕਰਕੇ ਗੁਰੂ ਹਰਿ ਸਾਹਿਬ ਜੀ ਨੇ ਇਸ ਤਰ੍ਹਾਂ ਦਾ ਹੁਕਮ ਕੀਤਾ ਕਹਿੰਦੇ ਵੀ ਲਾਹੌਰ ਚ ਰਹਿਣ ਵਾਲਾ ਜਿਹੜਾ ਵੀ ਸਾਡਾ ਸਿੱਖ ਖਵਾਉਂਦਾ ਹੈ ਜਿਹੜਾ ਵੀ ਇਹ ਮਨ ਵਿੱਚ ਖਿਆਲ ਕਰਦਾ ਵੀ ਅਸੀਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਸਿੱਖ ਹਾਂ ਤੇ ਜੋ ਵੀ ਉਹ ਕੋਈ ਕੌਡੀ ਜਾਂ ਕੋਈ ਪੈਸਾ ਜਾਂ ਅੰਸ਼ ਮਾਤਰ ਜੋ ਵੀ ਗੁਰੂ ਘਰ ਦੇ ਹਿੱਤ ਦਸਵੰਧ ਕੱਢ ਕੇ ਰੱਖਦੇ ਹੋ ਹਿਰਦੇ ਦੀ ਸ਼ਰਧਾ ਧਾਰਨ ਕਰਕੇ ਜੋ ਵੀ ਸਿੱਖ ਸੰਗਤ ਗੁਰੂ ਘਰ ਦੇ ਵਿੱਚ ਕਾਰ ਭੇਟਾ ਮਾਇਆ ਭੇਟ ਕਰਦੀ ਹੈ ਉਹਨਾਂ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਹੁਕਮ ਹੈ ਵੀ ਰਾਮ ਰਾਏ ਤੁਹਾਡੇ ਕੋਲ ਲਾਹੌਰ ਆ ਰਿਹਾ ਏ ਤੇ ਜਦੋਂ ਸਾਡਾ ਵੱਡਾ ਪੁੱਤਰ ਰਾਮ ਰਾਏ ਲਾਹੌਰ ਵਿੱਚ ਆਉਣਾ ਕਰੇ ਗੁਰੂ ਘਰ ਦੀ ਕੋਈ ਵੀ ਕਾਰ ਭੇਟਾ ਵਸਤੂ ਰਾਮ ਰਾਏ ਨੂੰ ਨੀ ਭੇਟਾ ਕਰਨੀ ਇਸ ਤਰ੍ਹਾਂ ਹੁਕਮਨਾਮਾ ਜਦੋਂ ਗੁਰੂ ਹਰਿ ਸਾਹਿਬ ਦਾ ਲਾਹੌਰ ਚਲਾ ਗਿਆ ਵੀ ਰਾਮ ਰਾਏ ਇੱਥੇ ਆ ਰਿਹਾ ਏ ਤੇ ਜੋ ਤੁਸੀਂ ਗੁਰੂ ਘਰ ਲਈ ਦਸਵੰਧ ਕੱਢਦੇ ਹੋ ਉਹ ਰਾਮ ਰਾਏ ਨੂੰ ਉਹ ਚੋਂ ਇੱਕ ਪੈਸਾ ਇੱਕ ਕੌਡੀ ਨੀ ਭੇਟਾ ਕਰਨੀ ਇਹ ਹੁਕਮਨਾਮਾ ਜਦੋਂ ਲਾਹੌਰ ਦੀਆਂ ਸੰਗਤਾਂ ਦੇ ਵਿੱਚ ਪਹੁੰਚਿਆ ਏ ਜਦੋਂ ਸੇਵਾਦਾਰ ਸਿੱਖ ਪਹੁੰਚਿਆ ਉਹ ਪੱਤਰਕਾਰ ਲਾਹੌਰ ਦੀ ਸੰਗਤ ਨੇ ਪੜ੍ਹੀ ਸੁਣੀ ਤੇ ਸੁਣ ਕੇ ਸਾਰੇ ਹੀ ਬੜੇ ਅਚੰਭੇ ਵਿੱਚ ਬੜੇ ਹੈਰਾਨੀ ਪਰੇਸ਼ਾਨੀ ਵਿੱਚ ਆ ਗਏ ਕਹਿੰਦੇ ਵੀ ਗੁਰੂ ਸਾਹਿਬ ਦੇ ਕੌਤਕ ਤਾਂ ਜਾਣੇ ਨੀ ਜਾਂਦੇ ਵੀ ਪਾਤਸ਼ਾਹ ਕੀ ਕਰਨਾ ਚਾਹੁੰਦੇ ਨੇ ਦੇਖੋ ਵੀ ਕਿੰਨਾ ਪਿਆਰਾ ਸੀ ਰਾਮ ਰਾਏ ਪੁੱਤਰ ਮਹਾਰਾਜ ਦਾ ਤੇ ਸਤਿਗੁਰੂ ਆਪਣੇ ਪੁੱਤਰ ਦੀ ਪੂਜਾ ਹਟਾ ਰਹੇ ਨੇ ਵੀ ਇਹਨੂੰ ਕੋਈ ਪੂਜੇ ਨਾ ਭਾਵੇਂ ਰਾਮ ਰਾਏ ਜੀ ਸਭ ਸ਼ਕਤੀਆਂ ਦੇ ਵਿੱਚ ਭਾਰੀ ਤੇ ਲਾਇਕ ਯੋਗ ਹਨ ਜਿਵੇਂ ਰਾਮ ਰਾਏ ਲਾਹੌਰ ਦੀ ਸੰਗਤ ਆਪਸ ਵਿਚਾਰ ਕਰਦੀ ਹੈ ਵੀ ਰਾਮ ਰਾਏ ਜਿਵੇਂ ਵੀ ਮੁਖੋਂ ਕਹਿ ਦੇਵੇ ਉਹੀ ਵਚਨ ਉਸੇ ਵੇਲੇ ਸੱਚਾ ਹੋ ਜਾਂਦਾ ਹੈ ਸ਼ਕਤੀ ਦੇ ਨਾਲ ਫਿਰ ਰਾਮ ਰਾਏ ਸਤਿਗੁਰੂ ਹਰਿ ਸਾਹਿਬ ਜੀ ਦੀ ਅੰਸ਼ ਬੰਸ਼ ਹੈ ਤੇ ਮਹਾਰਾਜ ਦੇ ਘਰ ਵਿੱਚ ਉਹਨਾਂ ਦਾ ਅਵਤਾਰ ਜਨਮ ਹੋਇਆ ਏ ਹਜ਼ਾਰਾਂ ਦੀ ਗਿਣਤੀ ਜਿਨ੍ਹਾਂ ਦੇ ਵੀ ਸਿੱਖ ਸੇਵਕ ਬਹੁਤ ਬਣ ਗਏ ਹਨ ਲਾਹੌਰੀ ਸਿੱਖ ਆਪ ਸਲਾਹ ਕਰਦੇ ਆ ਵੀ ਜੇ ਹਮ ਦਰਸ਼ ਕਰਨ ਜਾਵੇ ਵੀ ਜਦੋਂ ਕਦੇ ਲਾਹੌਰ ਚ ਰਾਮ ਰਾਏ ਆਏ ਤੇ ਅਸੀਂ ਜੀ ਉਹਦੇ ਦਰਸ਼ਨ ਕਰਨ ਨਾ ਜਾਈਏ ਮਿਲਣ ਨਾ ਜਾਈਏ ਇਹ ਨਾ ਹੋਵੇ ਵੀ ਗੁੱਸਾ ਕਰਕੇ ਕ੍ਰੋਧ ਕਰਕੇ ਸਰਾਫ ਦੇ ਦੇਵੇ ਵੀ ਮਰ ਮਿਟ ਜਾਓ ਸਾਰਿਆਂ ਨੂੰ ਤੇ ਫਿਰ ਖਾਲੀ ਵੀ ਨੀ ਜਾ ਸਕਦੇ ਵੀ ਕੋਈ ਜੇ ਭੇਟਾ ਨਾ ਲੈ ਕੇ ਜਾਈਏ ਤੇ ਖਾਲੀ ਵੀ ਕਿਵੇਂ ਮਿਲੀਏ ਇਹ ਵੀ ਚੰਗਾ ਨੀ ਲੱਗਦਾ ਵੀ ਆਪਣੇ ਤੋਂ ਵੱਡਿਆਂ ਨੂੰ ਸਤਿਕਾਰ ਯੋਗਾਂ ਨੂੰ ਮਿਲਣਾ ਹੋਵੇ ਤੇ ਕੋਈ ਪੂਜਾ ਪੁਜਾਰੀ ਤੋਂ ਬਗੈਰ ਜਾਣਾ ਵੀ ਚੰਗਾ ਨਹੀਂ ਹੈ ਉਧਰ ਕਹਿੰਦੇ ਵੀ ਗੁਰੂ ਹਰਿ ਸਾਹਿਬ ਦੇ ਜਿਹੜੇ ਬਚਨ ਹਨ ਉਹ ਵੀ ਬੜੇ ਭਿਅੰਕਰ ਭਿਆਨਕ ਨੇ ਮਹਾਰਾਜ ਕਹਿੰਦੇ ਵੀ ਜਿਹੜਾ ਸਾਡਾ ਸਿੱਖ ਹੈ
ओ राम राय की पूजा कोई ना करे। पहले बड़ी कठिन गल बन गई, हुण की जतन करना चाहीदा है। जे जाइए तां वी गुरु साहब वालों बेमुख होने, जे नहीं जाने तो राम राय का पता नहीं सराफ ना दे दवे सानू। लाहौर दे विच समुदाई दाई दा पोला बोलिया करो, मिल संगत इकट्ठी समुदाई, ते सारी संगत एक थां ते इकट्ठी हो करके विचार कर रही है। बहुत गिनतियां मिनतियां जिया करके जुगतियां ना विचार करके हल लभ रहे ने। कहिंदे भी इहो जी जुगती लभी है भी जिस तरीके दे नाल दोवां दिशां तों किम दोए देश ते होए उबारन, दोवां पासयां तों बच जाइए। गुरु साहिब दी नाराजगी ना होवे ते राम राय भी नाराज ना होवे। कुछ समें बाद विच चलाक जे भी कुछ हुंदे आ, उहनां चलाकां ने फिर चुस्ती दे नाल इदां दी गल कही। कहिंदे भी दोवां पासयां तों जे रखणी है ना तां फिर इस प्रकार दे नाल आपां बच सकदे आ, इक उपाव है उस विच। ਉਹ ਗੱਲ ਇਹ ਹੈ ਵੀ ਗੁਰੂ ਸਾਹਿਬ ਨੇ ਹੁਕਮਨਾਮੇ 'ਚ ਇਹੀ ਕਿਹਾ ਨਾ ਵੀ ਕੋਈ ਪੈਸਾ ਜਾਂ ਕੌਡੀ ਆਦਿਕ ਰਾਮ ਰਾਏ ਨੂੰ ਭੇਟਾ ਨਹੀਂ ਕਰਨੀ। ਕੋਈ ਵੀ ਸਾਡਾ ਸਿੱਖ ਕੋਈ ਪੈਸਾ ਕੋਈ ਕੌਡੀ ਦੀ ਅੰਸ਼ ਕੋਈ ਥੋੜ੍ਹਾ ਮਾਤਰ ਵੀ ਭੇਟਾ ਰਾਮ ਰਾਏ ਨੂੰ ਨਾ ਦੇਵੇ। ਪਰ ਮਹਾਰਾਜ ਦੇ ਚੁਸਤ ਚਲਾਕ ਜੇ ਸਿੱਖ ਕਹਿਣ ਲੱਗੇ ਵੀ ਚਿੱਠੀ ਦੇ ਵਿੱਚ ਇਹ ਨਹੀਂ ਲਿਖਿਆ ਵੀ ਇਹਨੂੰ ਸੋਨਾ ਜਾਂ ਚਾਂਦੀ ਆਦਿਕ ਵੀ ਭੇਟ ਨਾ ਕਰਿਓ। ਏਦਾਂ ਕਰਦੇ ਹਾਂ ਵੀ ਗੁਰੂ ਸਾਹਿਬ ਵੱਲੋਂ ਵੀ ਰਹਿ ਜਾਵੇਗੀ ਤੇ ਆਪਾਂ ਸੋਨੇ ਚਾਂਦੀ ਦੀਆਂ ਮੋਹਰਾਂ ਲੈ ਜਾਂਦੇ ਹਾਂ ਰਾਮ ਰਾਏ ਨੂੰ ਭੇਟਾ ਕਰਨ ਵਾਸਤੇ। ਕੋਈ ਕੌਡੀ ਕੋਈ ਪੈਸਾ ਨਾ ਲੈ ਕੇ ਜਾਵੇ ਮਹਾਰਾਜ ਦੀ ਜਿਵੇਂ ਆਗਿਆ ਹੈ ਦੋਵੇਂ ਛੱਡ ਕੇ। ਮੋਹਰ ਰਜਤ ਪਾਣ, ਕਹਿੰਦੇ ਵੀ ਸੋਨੇ ਦੀਆਂ ਚਾਂਦੀ ਦੀਆਂ ਮੋਹਰਾਂ ਸਾਰੇ ਇੱਕ ਥਾਂ ਤੇ ਕਰਕੇ ਭੇਟਾ ਵੱਲੋਂ ਜਿਸ ਥਾਂ ਤੇ ਰਾਮ ਰਾਏ ਲਾਹੌਰ ਆ ਕੇ ਉਤਰਿਆ ਹੋਇਆ ਸੀ। ਇਹ ਬਹੁਤ ਮਹਾਨ ਭੇਟਾ ਲੈ ਕੇ ਚਾਂਦੀ ਸੋਨੇ ਦੀਆਂ ਮੋਹਰਾਂ ਲੈ ਕਰਕੇ ਆ ਗਏ। ਹੱਥ ਜੋੜ ਜੋੜ ਕਰਕੇ ਰਾਮ ਰਾਏ ਜੀ ਨੂੰ ਨਮਸਕਾਰ ਕੀਤੀ ਲਾਹੌਰੀ ਸਿੱਖਾਂ ਨੇ। ਦਰਸ਼ਨ ਕਰਦੇ ਆਨੰਦ, ਤੇ ਦਰਸ਼ਨ ਕਰਕੇ ਬੜੇ ਆਨੰਦ ਸਾਹਿਬ ਬੜੇ ਖੁਸ਼ੀ ਦੇ ਵਿੱਚ ਹੋਏ ਵੀ ਧੰਨ ਭਾਗ ਨੇ ਰਾਮ ਰਾਏ ਜੀ ਜੋ ਤੁਸੀਂ ਆਇਓ ਲਾਹੌਰ। ਜੈ ਬਰਤੰਤ ਸਤਿਗੁਰ ਜੀ ਸੁਣਿਓ, ਇਹ ਸਾਰਾ ਬਰਤਾਂਤ ਜਿਵੇਂ ਲਾਹੌਰ ਦੇ ਸਿੱਖਾਂ ਨੇ ਕੀਤਾ ਸੀ ਨਾ, ਇਹ ਖਬਰ ਗੁਰੂ ਹਰਿ ਸਾਹਿਬ ਜੀ ਨੇ ਵੀ ਸੁਣੀ। ਕੀਰਤਪੁਰ ਤੀ ਕਰੇਦਾ ਸੁਨੇਹਾ ਚਲਾ ਗਿਆ, ਪਹਿਲਾਂ ਦਾ ਮਹਾਰਾਜ ਸੁਣ ਕੇ ਵੀ ਇਹਨਾਂ ਕੀ ਕੀਤਾ ਹੈ ਵੀ ਕੌਡੀਆਂ ਦੇ ਥਾਂ ਤੇ ਵੀ ਕੌਡੀ ਗੁਰੂ ਸਾਹਿਬ ਦਾ ਹੁਕਮ ਸੀ ਉਹ ਨਹੀਂ ਭੇਟਾ ਕਰਾਂਗੇ, ਪੈਸਾ ਤੇ ਚਲੋ ਚਾਂਦੀ ਦੇ ਮੋਹਰਾਂ ਚੜ੍ਹਾ ਦਿੰਦੇ ਹਾਂ। ਇਹ ਭਜਨ ਮਹਾਰਾਜ ਸਾਹਿਬ ਜੀ ਨੇ ਨਹੀਂ ਸਾਨੂੰ ਕਿਹਾ ਵੀ ਮੋਹਰਾਂ ਨਾ ਚੜ੍ਹਾਇਓ ਜਾਂ ਚਾਂਦੀ ਨਾ ਭੇਟ ਕਰਿਓ। ਇੱਦਾਂ ਦੀ ਇਹਨਾਂ ਦੀ ਚਲਾਕੀ ਸੁਣ ਕੇ ਗੁਰੂ ਹਰਿ ਸਾਹਿਬ ਸੰਗਤ 'ਚ ਬੈਠੇ ਸਨ ਅਤੇ ਪਾਤਸ਼ਾਹ ਬੜੇ ਮੁਸਕਰਾਏ ਉਸ ਵੇਲੇ, ਬੜੇ ਖੁਸ਼ ਹੋਏ ਅਤੇ ਆਪਣੇ ਮੁੱਖੋਂ ਕਹਿਣ ਲੱਗੇ, ਲਾਹੌਰ ਕੀ ਸੰਗਤ ਸਮੁਦਾਈ ਸਮੁਦਾਈ, ਲਾਹੌਰ ਕੀ ਸੰਗਤ ਸਮੁਦਾਈ, ਵੀ ਲਾਹੌਰ ਦੀ ਜਿੰਨੀ ਵੀ ਸੰਗਤ ਹੈ। ਕਹਿੰਦੇ ਵੀ ਇਹਨਾਂ ਸਾਡਾ ਵਚਨ ਨਹੀਂ ਮੰਨਿਆ, ਖਟਾਈ ਕੀਤੀ ਹੈ, ਚਲਾਕੀ ਕੀਤੀ ਹੈ ਸਾਡੇ ਨਾਲ। ਕਹਿੰਦੇ ਕਪਟ ਦੀ ਜੁਗਤੀ ਬਣਾ ਕਰਕੇ ਨਾ, ਕਪਟ ਹੁੰਦਾ ਵੀ ਵਲ ਛਲ ਜਿਹਾ ਚਤਲਾਈ ਜੀ ਦੇ ਨਾਲ ਕੁਝ ਹੋਰ ਹੀ ਕਰਕੇ ਵਿਖਾ ਦੇਣਾ। ਕਹਿੰਦੇ ਅਸੀਂ ਵਰਜਿਆ ਸੀ ਵੀ ਉਹਦੀ ਪੂਜਾ ਨਾ ਕਰਿਓ, ਪਰ ਸਾਨੂੰ ਜਾਣਿਆ ਹੀ ਨਹੀਂ ਹੈ, ਸਾਡਾ ਅਦਬ ਵੀ ਨਹੀਂ ਰੱਖਿਆ ਤੇ ਵਰਜੇ ਰਹੇ ਨਹੀਂ ਰੁਕੇ ਨਹੀਂ ਸਾਡੇ ਕਹੇ। ਗੁਰੂ ਹਰਿ ਸਾਹਿਬ ਨੇ ਵਚਨ ਕਰ ਦਿੱਤਾ ਵੀ ਇਹ ਲਾਹੌਰ ਵਾਲੇ ਸਿੱਖ ਅੰਦਰੋਂ ਖੋਟੇ ਹੀ ਰਹਿਣਗੇ। ਗੁਰੂ ਨਾਨਕ ਸਾਹਿਬ ਨਾਲ ਵੀ ਖੋੜ ਕੀਤੀ ਸੀ, ਫਿਰ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਤਰਲੇ ਕੱਢਦੇ ਰਹੇ ਚੌਥੇ ਪਾਤਸ਼ਾਹ ਦਾ ਘਰ ਆਏ। ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਇਹ ਕਿਹਾ ਸੀ ਚਲੋ ਠੀਕ ਹੈ ਜੇ ਤੁਸੀਂ ਆਏ ਹੋ ਤਾਂ। ਹੁਣ ਫਿਰ ਇਹਨਾਂ ਨੇ ਕਹਿੰਦੇ ਵੀ
ਸਾਡੇ ਨਾਲ ਖੋੜ ਕੀਤੀ ਹੈ ਆਪਣੇ ਮਨ 'ਚ। ਸਦਵੇਂ ਪਾਤਸ਼ਾਹ ਕਹਿੰਦੇ ਖੋੜ ਰੱਖਣਗੇ, ਲਾਹੌਰੀਆਂ ਦੇ ਭਰੋਸਾ ਨਹੀਂ ਹੋਵੇਗਾ। ਮੁੱਖ ਦੇ ਮਿਸ਼ਟਾਨ, ਜਿਵੇਂ ਮਠਿਆਈ ਕੋਈ ਮਿੱਠੀ ਹੁੰਦੀ ਹੈ ਨਾ, ਮਿੱਠੇ ਪਦਾਰਥਾਂ ਵਰਗੇ ਬਚਨ ਕਰਨਗੇ। ਕਹਿੰਦੇ ਵੀ ਜਿਹੜਾ ਗੁਰੂ ਦਾ ਬਚਨ ਮੰਨਦਾ ਸਿੱਖ ਉਹ ਹੁੰਦਾ। ਇਹ ਕਹਿਣ ਦਾ ਨਹੀਂ ਵੀ ਮੈਂ ਸਿੱਖ ਹਾਂ, ਇੱਦਾਂ ਕਹਿਣ ਮਾਤਰ ਕੋਈ ਆਖੇ ਮੈਂ ਸਿੱਖ ਮੈਂ ਨਹੀਂ, ਜਿਹੜਾ ਗੁਰੂ ਦਾ ਬਚਨ ਮੰਨਦਾ। ਸਿੱਖੀ ਕੀ ਹੈ? ਸਿੱਖਿਆ ਗੁਰ ਵਿਚਾਰ, ਗੁਰੂ ਦੀ ਸਿੱਖਿਆ, ਗੁਰੂ ਦੇ ਬਚਨਾਂ ਦੀ ਵਿਚਾਰ, ਗੁਰੂ ਦਾ ਹੁਕਮ ਮੰਨਣਾ, ਇਹੀ ਸਿੱਖੀ ਹੈ। ਅਤੇ ਸਤਵੇਂ ਪਾਤਸ਼ਾਹ ਕਹਿੰਦੇ ਵੀ ਅੰਦਰੋਂ ਖੋਟੇ ਨੇ, ਲਾਹੌਰੀ ਇੱਦਾਂ ਹੀ ਰਹਿਣਗੇ, ਮੂੰਹੋਂ ਮਿੱਠਾ ਬਚਨ ਕਰਦੇ ਨੇ। ਇਹ ਸਿੱਖੀ ਥੋੜ੍ਹਾ ਹੁੰਦੀ ਹੈ ਵਿਖਾਵੇ ਨੂੰ ਕਹਿਣਾ ਅਸੀਂ ਸਿੱਖ ਹਾਂ। ਸਿੱਖ ਤਾਂ ਉਹ ਹੈ ਜਿਹੜਾ ਗੁਰੂ ਦਾ ਬਚਨ ਸਤ ਕਰਕੇ ਮੰਨੇ। ਗੁਰੂ ਹਰਿ ਸਾਹਿਬ ਕਹਿੰਦੇ ਕਦੀ ਵੀ ਲਾਹੌਰ ਵਾਲਿਆਂ ਵਰਗੀ ਮਤ ਨਾ ਕੋਈ ਸਿੱਖ ਲਿਓ। ਜੇ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਚਾਹੁੰਦਾ, ਵਲ ਛਲ ਨਹੀਂ ਕਰਨਾ ਗੁਰੂ ਨਾਲ, ਗੁਰੂ ਦਾ ਬਚਨ ਸਤ ਕਰਕੇ ਮੰਨਣਾ ਹੈ। ਇਸ ਤਰ੍ਹਾਂ ਦਾ ਬਚਨ ਕਹਿ ਕੇ ਸੰਗਤ ਵਿੱਚ ਬੈਠੇ ਗੁਰੂ ਸਾਹਿਬ ਜੀ ਮੌਨ ਹੋ ਗਏ, ਚੁੱਪ ਹੋ ਗਏ। ਪਿਆਰੇ ਪੁੱਤਰ ਤਿਆਗ, ਆਪਣਾ ਪਿਆਰਾ ਪੁੱਤਰ ਸੀ ਵੱਡਾ ਰਾਮ ਰਾਏ, ਤਿਆਗਦਿਆਂ ਤਿਆਗਦਿਆਂ ਸਤਿਗੁਰਾਂ ਨੇ ਤਿਆਗ ਹੀ ਦਿੱਤਾ, ਫਿਰ ਛੇਕ ਹੀ ਦਿੱਤਾ, ਕਦੀ ਮੱਥੇ ਨਹੀਂ ਲਾਇਆ, ਆਪਣੇ ਨੇੜੇ ਨਹੀਂ ਆਉਣ ਦਿੱਤਾ ਗੁਰੂ ਹਰਿ ਸਾਹਿਬ ਜੀ ਨੇ। ਵਾਹ, ਜਿਹੜਾ ਵੱਡਾ ਗੁਨਾਹ ਕੀਤਾ ਵੀ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਦਾ ਉਲਟ ਉਚਾਰਨ, ਉਲਟ ਅਰਥ ਇਹ ਕਰਕੇ ਦੱਸਿਆ ਹੈ। ਉਦੋਂ ਤਾਂ ਇੱਕ ਰਾਮ ਰਾਏ ਸੀ, ਹੁਣ ਤਾਂ ਸਾਧ ਸੰਗਤ ਜੀ ਬਹੁਤ ਹੀ ਰਾਮ ਰਾਏ ਜੰਮ ਪਏ ਨੇ। ਗੁਰੂ ਸਾਹਿਬ ਦੀ ਗੁਰਬਾਣੀ ਦੇ ਅਰਥ ਉਲਟਾ ਉਲਟਾ ਕੇ ਆਪਣੀ ਮੱਤ ਅਨੁਸਾਰ ਕਰਦੇ ਨੇ, ਆਪਣੇ ਆਸੇ ਅਨੁਸਾਰ ਕਰਦੇ ਹਨ, ਐਸੇ ਜੰਮ ਪਏ ਹਨ। ਉਹ ਤਾਂ ਫਿਰ ਵੀ ਮਹਾਰਾਜ ਸਾਹਿਬ ਦੇ ਤਰਲੇ ਕੱਢਦਾ ਸੀ, ਪਰ ਉਹ ਅੱਜ ਕੱਲ੍ਹ ਵਾਲੇ ਜੋ ਕਹਿੰਦੇ ਨੇ ਉੱਤੋਂ ਕਹਿੰਦੇ ਅਸੀਂ ਜੋ ਕਿਹਾ ਸਹੀ ਕਿਹਾ ਹੈ, ਅਤੇ ਅਸੀਂ ਜੋ ਕਹਿੰਦੇ ਹਾਂ ਸੱਚ ਕਹਿੰਦੇ ਹਾਂ। ਮਹਾਰਾਜ ਬਚਾਵੇ ਉਹਨਾਂ ਲੋਕਾਂ ਦੀ ਸੰਗਤ ਤੋਂ ਸਾਨੂੰ ਜਿਹੜੇ ਗੁਰੂ ਮਹਾਰਾਜ ਦੀ ਗੁਰਬਾਣੀ ਦੇ ਉਲਟ ਚੱਲਦੇ ਨੇ, ਆਪਣੀ ਮੱਤ ਮੁਤਾਬਕ ਬਚਨ ਕਰਦੇ ਹਨ, ਆਪਣੀ ਮੱਤ ਮੁਤਾਬਕ ਚੱਲਣਾ ਚਾਹੁੰਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ ਨੌਵੀਂ ਰਾਸ ਦੇ ਵਿੱਚ ਜਿੱਥੇ ਗੁਰੂ ਹਰਿ ਸਾਹਿਬ ਦੀ ਕਥਾ ਚੱਲ ਰਹੀ ਹੈ, ਉਹ ਨੌਵੀਂ ਰਾਸ ਸੰਪੂਰਨ ਹੋ ਗਈ ਹੈ। ਜਿਹਦੇ ਵਿੱਚ ਗੁਰੂ ਹਰਿ ਸਾਹਿਬ ਜੀ ਦੀ ਆਨੰਦਦਾਇਕ ਕਥਾ ਹੈ। ਭਾਈ ਸੰਤੋਖ ਸਿੰਘ ਜੀ ਕਹਿੰਦੇ ਜਿੰਨਾ ਕੁ ਮੈਂ ਸੁਣਿਆ ਮਹਾਰਾਜ ਦੇ ਜੀਵਨ ਬਾਰੇ, ਜਿੰਨਾ ਕੁ ਪੜ੍ਹਿਆ ਉਹ ਸਾਰਾ ਹੀ ਲਿਖ ਦਿੱਤਾ। ਗੁਰੂ ਦੀ ਕੀਰਤੀ ਦਾ ਸਾਰ ਹੀ ਕਿਹਾ ਹੈ ਵੀ ਸਤਿਗੁਰੂ ਸਾਹਿਬ ਜੀ ਦੇ ਬਹੁਤੇ ਜਿਹੜੇ ਜੀਵਨ ਦੇ ਬਚਨ ਨੇ, ਸਤਿਗੁਰੂ ਦਾ ਸੰਪੂਰਨ ਜੀਵਨ ਨਹੀਂ, ਉਹ 'ਚੋਂ ਕੁਝ ਕੁਝ ਸਾਰ ਸਾਰ ਜਿਹੜੀਆਂ ਮੁੱਖ ਮੁੱਖ ਸਾਖੀਆਂ ਨੇ, ਉਹ ਗੁਰੂ ਹਰਿ ਸਾਹਿਬ ਦੀ ਮਹਿਮਾ ਦੀਆਂ ਕਹੀਆਂ ਹਨ। ਇਹ ਗੁਰੂ ਹਰਿ ਸਾਹਿਬ ਜੀ ਦੀ ਕੀਰਤੀ ਵਾਲੀ ਕਥਾ ਸਮੂਹ ਪਾਪਾਂ ਨੂੰ ਨਾਸ਼ ਕਰਨ ਵਾਲੀ ਹਾਰੀ ਹੈ, ਸਭ ਪਾਪ ਜੀਵਾਂ ਦੇ ਖਤਮ ਕਰਨ ਵਾਲੀ ਜਿਵੇਂ ਗੰਗਾ ਦਾ ਜਲ ਪਵਿੱਤਰ ਮੰਨਦੇ ਨੇ ਨਾ ਸਨਾਤਨੀ, ਇਹ ਵੀ ਗੰਗਾ ਦੇ ਜਲ ਨਾਲ ਪਾਪ ਕੱਟੇ ਜਾਂਦੇ ਹੈ। ਅਤੇ ਗੁਰੂ ਹਰਿ ਸਾਹਿਬ ਦੀ ਕਥਾ ਭਾਈ ਸੰਤੋਖ ਸਿੰਘ ਜੀ ਕਹਿੰਦੇ ਸਿੱਖ ਇੱਦਾਂ ਹੀ ਮੰਨ ਲਓ ਜਿਵੇਂ ਗੰਗਾ ਹੀ ਵਹਿ ਰਹੀ ਹੈ, ਅਤੇ ਮਹਾਰਾਜ ਦੀ ਕਥਾ ਸੁਣਨ ਦੇ ਨਾਲ ਸਭ ਪਾਪ ਹੀ ਕੱਟੇ ਜਾਂਦੇ ਹਨ। ਸ੍ਰੀ ਸਤਿਗੁਰ ਕੇ ਚਰਨ ਮਨਾਏ, ਧੰਨ ਗੁਰੂ ਹਰਿ ਸਾਹਿਬ ਜੀ ਦੇ ਚਰਨ ਕਮਲਾਂ ਨੂੰ ਮਨਾ ਕੇ ਸਤਿਗੁਰਾਂ ਦਾ ਅਦਬ ਕਰਕੇ, ਪੂਰਨ ਰਾਸ ਕਰੀ ਸੁਖਦਾਇ, ਸੁੱਖਾਂ ਦੇ ਦੇਣ ਵਾਲੀ ਇਹ ਨੌਵੀਂ ਰਾਸ ਕਵੀ ਸੰਤੋਖ ਸਿੰਘ ਜੀ ਕਹਿੰਦੇ ਮੈਂ ਪੂਰੀ ਕੀਤੀ ਕਥਾ ਦੀ। ਸੰਤੋਖ ਸਿੰਘ ਗੁਰ ਸ਼ਰਨੀ, ਕਵੀ ਸੰਤੋਖ ਸਿੰਘ ਜੀ ਕਹਿੰਦੇ ਮੈਂ ਗੁਰਾਂ ਦੀ ਚਰਨ ਸ਼ਰਨ ਗ੍ਰਹਿਣ ਕਰਕੇ ਪਕੜ ਕੇ, ਜਿੰਨੀ ਕੁ ਮੇਰੀ ਮਤ ਸੀ ਉਹਦੇ ਅਨੁਸਾਰ ਮਹਾਰਾਜ ਦੀ ਸ੍ਰੇਸ਼ਟ ਕਥਾ ਕਹੀ ਹੈ, ਮਤਾਂ ਸਮਝ ਲਿਓ ਵੀ ਇਹੀ ਪੂਰੀ ਹੈ। ਗੁਰ ਜਸ ਪਾਵਨ ਕਰਤਾ ਕਹਿਓ, ਗੁਰ ਜਸ ਪਾਵਨ ਕਰਤਾ ਕਹਿਓ, ਗੁਰੂ ਸਾਹਿਬ ਜੀ ਦਾ ਪਵਿੱਤਰ ਜਸ ਕਰਨ ਵਾਲਾ ਹੋ ਕੇ ਜੋ ਮੈਂ ਕਹਿਆ ਹੈ, ਬੇਅੰਤ ਪਰ ਜੇ ਤੱਕ ਲਏ ਹੈ ਤਾਂ
बड़ा बेअंत है महाराज का जस, पर जिन्ना क मैं लहया जिन्ना क जान सकया जिन्नी क कवि जी कहते मैनु समझ आई मैं उन्हीं की कथा कही है। जिन्हें भी साध संगत गुरु साहब के प्रसंग ने ना जिन्हें भी ग्रंथ ने उन्हां सारे नालों सब तो लम्मी कथा भाई संतोख सिंह ने कही है, पर फिर भी कह रहे ने भी गुरु साहब की संपूर्ण कथा नहीं है। महाराज के बेअंत जस विचों जिन्ना मैनू प्राप्त होया मैं थोड़े तो थोड़ा कहा है। वेखो ये निम्रता है ना गुरसिख की, भी कैसी महान आत्मा ने भाई संतोख सिंह भी किड्डा वड्डा ग्रंथ लिखता पर फिर भी कहिंदे थोड़ा ही लिखिया गया। सौ पन्निया की किताब लिख के कहिंदे भी साढ़े अर्गी खोज नहीं की। किताबा पढ़ने का मौका मिलता, कई लेखक इदा विच दावा लिखते कहिंदे मैं नवीन खोज की है। एक लेखक कहिंदा मैं 30 साल खोज करके जो मैं लिखिया वो किसी ने लिखिया ही नहीं। इदा के ही बहुते जमते ने, पर धन है भाई संतोख सिंह जिन्हों ने महाराज का जस इन्ना कहा। हर थान पर जिन्हों द्वारा किया होया जस गुरधाम च हुंदा है, बड़े निंदक भौंक भाँक के थक गए ने सदियों तो। बाबा कवि भाई संतोख सिंह जी वालों कही हुई कथा की निंदा करने वाले निंदक उन्होंने मूँह काले ही होए ने, पर यह गुरु साहब का जस से भाई संतोख सिंह की महिमा ये सदा वधदी हुई गई है, ये कोई फर्क नहीं पिया। बड़े निंदक ने जोड़े भाई साहब की कथा की निंदा करते हैं, महाराज समय समय से उन्होंने मूँह काले करते रहे, अगे भी करते ही रहेंगे, क्योंकि हुण किन्ने सदियों तो ही कई गुरसिख कथा सुनते आ रहे ने भी जो भाई साहब जी ने महाराज की महिमा के बचन कहे है इन्हों सुन के सिखा का जीवन सफल ही होंगे, कोई नुकसान हो रहा इतने कथा सुनते करते हैं आप किन्ने हजारा ही कथा वाज कथा कर रहे हैं, कदे वो सिखी तो खारज हो रहे प्रेम ही वध रहा है। पर जिन्हें ना पढ़िया ना सुनिया जिन्हों के पल्ले कख नहीं है ना आने धर्म का ज्ञान नहीं आना वो आके कह देंगे भी आ गलत वो गलत इनू मैं नहीं मानता। सतगुरु उन्होंने भी अकल बख्शे कि भाई संतोख सिंह जी की महान किरत जो है ये बड़ी वड्डी देन है पंथ दे वास्ते उन्होंने उन्होंने जिन्ना ही असी धन्यवाद करिए थोड़ा है। इवें गुरु साहब की महिमा की नौवीं रास की संपूर्णता हुई है, ये दसवीं रास आरंभ होगी उहदे विच भी सतवें पातशाह की महिमा वड़ियाई कही है कवि जी ने। जिवें गुरु हर साहब जी के जीवन के कौतक अगे आ रहे ने आने वाले दिन सरवण करांगे, गुर इतिहास की विचार करते हैं बेअंती भुला हुई ने। गुरु साहब गुरु की संगत बख्शन हार है बख्श लैना कव संतोख सिंह गह गुर मत अनुसार कथा बर बरनी गुर जस पावन करता कहो है बेअंत पर जेत कहो वाहे गुरु जी का खालसा वाहे गुरु जी की फतेह हे गोबिंद हे गोपाल हे दयाल लाल प्राण नाथ अनाथ सखे दीन दर्द हे समर्थ अगम पूरन मोहे मया तार अंध खूब महापयान नानक पार आए प्रभ शरणागति कृपा निध एक अखर हर मन बसत नानक होत कथा निता प्रत होत है सुनह सिंह सुजान नानक गुरु गोबिंद सिंह जी सदा करें कले वाहिगुरु नाम जहाज है चढ़े सो तरे जो श्रद्धा कर सेवन दे वाहिगुरु पारे उतारन वाहिगुरु नाम जहाज है चढ़े सो तरे जो श्रद्धा कर सेवन दे वाहिगुरु पारे उतारन वाहे गुरु जी का खालसा वाहे गुरु जी की फतेह।